ਅੱਗੇ ਕਹਿੰਦਾ ਜ਼ਰਾ ਸੋਚ ਕੇ ਦੇਵੀਂ ਜਵਾਬ ਮੈਨੂੰ ਉੱਥੇ ਕਿੰਨੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। ਮਹਿਫਲ ਜਗਾ ਰਹੀ ਹੈ ਤੇ ਅਸੀਂ ਵੀ ਕ੍ਰੈਸ਼ ਦੈਟ ਪਲੇਸ। ਅੱਛਾ ਜੀ, ਹਾਊਸ ਫੁੱਲ ਸੀ ਤੇ ਉੱਥੇ ਤੁਹਾਨੂੰ ਪਤਾ ਹੈ ਕਿ ਇਨ ਲਾਹੌਰ ਐਂਡ ਪਾਕਿਸਤਾਨ ਟਰਬਨ ਫੈਕਟਰ। So let's go back to that initial thing ਕਿ common Sikh in Lahore is like a celebrity. ਸ਼ਾਹ ਹੁਸੈਨ ਦਾ ਜਿਹੜਾ ਦਰਬਾਰ ਹੈਗਾ ਉੱਥੋਂ ਤੱਕ ਪੂਰੀ ਫੌਜ ਨਾਲ ਖੜੋਤੀ ਹੈ ਡਰੈਸ ਅਪ ਹੋ ਕੇ ਬਸੰਤੀ ਕੱਪੜਿਆਂ ਵਿੱਚ। ਹਾਏ ਮਰ ਜਾਏਂਗੇ ਹਮ ਤੋ ਲੁੱਟ ਜਾਏਂਗੇ ऐसी बातें किया ना करो। जी Anu, welcome to the first ever podcast of Baithak Talks, and we have Dr. Tarunjit Singh Butalia with me and Prakash Singh. Yeah. Before we go on, ਇਹ ਜਿਹੜਾ ਨਾਂ ਹੈਗਾ ਬੈਠਕ ਟਾਕਸ ਇਹ ਤੂੰ ਰੱਖਿਆ ਸੀ। Yeah. ਇਹ ਕਿਉਂ ਚੂਜ਼ ਕੀਤਾ ਤੂੰ? ਸਾਡੀ ਆਡੀਅנס ਨੂੰ ਦੱਸ ਕਿ ਕਿਉਂ ਇੰਨੇ ਅਸੀਂ ਨਾਂ 15 ਕਿੰਨੇ ਪਤਾ 25-30 ਨਾਂ ਦੇਖੇ ਹੋਣੇ, ਰਾਈਟ? ਅਲਟੀਮੇਟਲੀ ਯੂ ਸੁਜੈਸਟਡ ਬੈਠਕ ਟਾਕਸ ਕਿਉਂ? So that goes back to everything ਜਿਹੜੀ ਮੇਰੀ ਲਾਈਫ 'ਚ ਹੁੰਦੀ ਹੈ, goes back to music ਹੀ, ਮੌਸੀਕੀ and music. So ਉਹਦੇ 'ਚ ਹੁੰਦਾ ਹੈ ਕਿ ਨਾ you like ਬੈਠਕ ਹੁੰਦੀ ਹੈ ਜਿਹਦੇ 'ਚ ਤੁਸੀਂ ਹਮੇਸ਼ਾ like ਮੌਸੀਕੀ ਗਜ਼ਲਾਂ ਗਾਉਂਦੇ ਹੋ ਜਾਂ ਉੱਦਾਂ ਕਿਸੇ ਵੀ ਲਾਈਕ ਗੈਦਰਿੰਗ ਨੂੰ ਅਸੀਂ ਬੈਠਕ ਕਹਿੰਦੇ ਹਾਂ ਨਾ ਪੰਜਾਬੀ 'ਚ ਜਾਂ ਉੱਦਾਂ ਉਰਦੂ 'ਚ ਵੀ ਕਹਿੰਦੇ ਹਾਂ। ਤੇ ਉਹੀ ਮੈਨੂੰ ਹੈ ਕਿ ਇਹ ਬੈਠਕ ਹੀ ਹੈ, ਚਲੋ ਮੌਸੀਕੀ ਦੀ ਨਹੀਂ ਗੱਲਾਂ ਦੀ ਬੈਠਕ ਹੈ ਜੀ। ਪਿੰਡਾਂ 'ਚ ਵੀ ਆਪ ਜੀ ਸਾਰਿਆਂ ਨੂੰ ਪਤਾ ਕਿ ਬੈਠਕ ਜਿਹੜੀ ਹੁੰਦੀ ਉਹ ਕਿੱਥੇ ਲੱਗਦੀ ਸੀ? ਉਹ ਬੋਰਡ ਦੇ ਪੇੜ ਥੱਲੇ ਲੱਗਦੀ ਸੀ, ਰਾਈਟ? ਪਿੰਡਾਂ ਵਿੱਚ। ਤੇ ਇਹ ਬੈਠਕ ਜੀ ਅਮਰੀਕਾ ਲੱਗ ਰਹੀ ਹੈ, ਫਰਕ ਕਿੰਨਾ ਹੈਗਾ ਅੱਜ। ਤੇ ਹੈ ਤੇ ਬੈਠਕ ਹੀ ਨਾ, ਜਿਵੇਂ ਤੁਸੀਂ ਕਿਹਾ। ਸੋ ਅੱਜ ਦਾ ਜਿਹੜਾ ਨਾ we were thinking about ਕਿ ਕਿਹੜੇ ਟੌਪਿਕ ਤੋਂ ਸਟਾਰਟ ਕਰੀਏ, and the topic that is close to our hearts is Lahore. ਕਹਿੰਦੇ ਆ ਕਿ ਜਿੰਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਨਹੀਂ। ਮੈਂ ਵੀਰ ਜੀ ਤੋਂ ਪੁੱਛਣਾ because I'm from Pakistan. I have been to Lahore so many times from childhood, early childhood to the point I am right now. But you have been to Lahore recently, like in after 2019 or so. So ਇਹ ਕਿੰਨੀ ਸੱਚਾਈ ਹੈ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ? ਮੈਨੂੰ ਤਾਂ ਲੱਗਦਾ ਸੱਚ ਹੀ ਹੈ। ਉਸ ਹਿਸਾਬ ਨਾਲ ਜੀ ਦੇਖੋ, ਮੈਂ ਕੋਈ 5 ਸਾਲ ਦਾ ਹੈਗਾ, ਮੈਂ 2019 ਵਿੱਚ ਪਹਿਲੀ ਵਾਰੀ ਗਿਆ ਸੀ। ਤੇ ਜੀ ਲਾਹੌਰ ਜਿਹੜਾ ਹੈਗਾ ਮਤਲਬ ਪੰਜਾਬੀਆਂ ਦੇ ਦਿਲ ਦੀ ਧੜਕ ਹੈ ਜਿਹਨੂੰ ਕਹਿੰਦੇ ਨਾ, ਤੇ ਸਿੱਖਾਂ ਦੇ ਵੀ ਦਿਲ ਦੀ ਧੜਕ ਹੈ। ਸੋ ਇਹ ਹੈਗਾ ਕਿ ਲਾਹੌਰ ਬਾਰੇ ਮੈਂ ਜਿੰਨੀਆਂ ਵੀ ਕਿਤਾਬਾਂ ਹੈਗੀਆਂ ਮੈਂ ਸਾਰੀਆਂ ਲਾਹੌਰ ਦੀਆਂ ਕਿਤਾਬਾਂ ਪੜ੍ਹੀਆਂ, ਲੇਕਿਨ ਮੈਨੂੰ 200 ਸਾਲ ਪੁਰਾਣਾ ਲਾਹੌਰ ਪਤਾ, ਅੱਜ ਦਾ ਲਾਹੌਰ ਨਹੀਂ ਪਤਾ। ਸੋ ਲਾਹੌਰ ਇਹ ਹੈ ਕਿ ਆਦਮੀ ਦੀ ਨਾ ਹੱਡਾਂ ਵਿੱਚ ਤੇ ਦਿਲ ਦੇ ਅੰਦਰ ਵਸ ਜਾਂਦਾ ਹੈ। ਤੇ ਉਹ ਲਾਹੌਰ ਬਾਰੇ ਜੋ ਅਟਰੈਕਸ਼ਨ ਹੈਗੀ ਹੈ ਉਹ ਸਭ ਲਾਹੌਰੀ ਜਾਣਦੇ ਹੈ। ਤੇ ਲਾਹੌਰੀ ਕਹਿੰਦੇ ਲੌੜ, ਉਹ ਥੋੜਾ ਲਾਹੌਰ ਥੋੜਾ ਕਹਿੰਦੇ ਲਾਹੌਰ। ਇਹ ਦਿਸ ਹੈਪਨਸ ਨਾ ਕਿ ਜਿਹੜੇ ਲਾਹੌਰ 'ਚ ਰਹਿੰਦੇ ਆ ਨਾ ਉਹ ਰੇ ਨੂੰ ੜੇ ਪ੍ਰੋਨਾਊਂਸ ਕਰਦੇ ਆ। ਗੱਲ ਠੀਕ ਹੈ ਕਿ ਲਾਹੌਰ ਤੇ ਇੱਕ ਹੋਰ ਚੀਜ਼ ਹੁੰਦੀ ਹੈ ਜਿੱਦਾਂ ਵੀ ਰੇ ਦਾ ਕੋਈ ਵੀ ਵਰਡ ਹੈ। ਹਾਂ ਬ੍ਰਦਰ, ਇਹ ਤੁਸੀਂ ਦੇਖੋਗੇ ਇਹ ਚੜ੍ਹਦੇ ਪੰਜਾਬ ਵਿੱਚ ਵੀ ਹੈਗਾ ਵਰਡ ਹੈਗਾ ਅੰਮ੍ਰਿਤਸਰ। ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਨਾ ਅੰਮ੍ਰਿਤਸਰ ਸਿਫਤੀ ਦਾ ਘਰ, ਲੇਕਿਨ ਉੱਥੋਂ ਦੇ ਲੋਕਲ ਲੋਕੀ ਜਿਹੜੇ ਆ ਅੰਬਰਸਰ ਕਹਿੰਦੇ ਆ ਉਹ ਜਿਹੜੀ ਹੈ ਨਾ। ਸੋ ਇਹ ਦੋਨੋਂ ਪਾਸੇ ਹੈਗਾ ਕਿ ਵਰਡਸ ਨੂੰ ਮੋਡੀਫਾਈ ਕਰਕੇ ਕੋਈ ਗੂੜੇ ਸੈਂਸ ਨਾਲ ਬੋਲੋ ਜਿਹਦੇ ਜਾਨ ਆਏ, ਮਤਲਬ ਜਾਨ ਆਏ। ਸੋ ਲੈਟਸ ਸਟਾਰਟ ਵਿਦ ਦ ਸ਼ਾਇਰੀ ਜਿਹੜੀ ਨਾ ਪੋਇਟਰੀ ਆਪਾਂ ਲਾਹੌਰ ਤੇ ਯੂ ਸੁਜੈਸਟਡ ਮੀ ਟੂ ਲਾਈਕ ਕਿ ਉਹਦੇ 'ਚ ਬੋਲਣਾ ਚਾਹੀਦਾ। ਤੇ ਜਿੰਨੇ ਵੀ ਲਾਈਕ ਮੈਨੂੰ ਨਹੀਂ ਪਤਾ ਸੀ ਟੂ ਬੀ ਵੈਰੀ ਓਨੈਸਟ ਕਿ ਜਿਹੜੀ ਅੱਜ ਦੀ ਜਿਹੜੀ ਲਾਹੌਰ ਦੀ ਯੂਥ ਸਾਨੂੰ ਵੇਖ ਰਹੀ ਹੈ, ਆਈ ਡੋਂਟ ਥਿੰਕ ਸੋ ਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੋਣੀ ਆ। ਬਟ ਇਹ ਜਿਹੜੀ ਸ਼ਾਇਰੀ ਹੈ ਨਾ, ਇਹ ਪੋਇਟਰੀ ਲਾਈਕ ਇਹ ਸਾਲਾਂ ਤੋਂ ਜਿਹੜੇ ਵੀ ਪੰਜਾਬ 'ਚ ਰਹਿੰਦੇ ਆ ਜਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦੀ ਹੈ ਕਿ ਲਾਹੌਰ 'ਚ ਸ਼ਾਇਰੀ ਹੈ। ਸੋ ਪਰ ਦੇਖ ਲਓ ਜੀ, ਇੱਕ ਪੰਜਾਬੀ ਜਿਹੜਾ ਅਮਰੀਕਾ ਵਿੱਚ ਰਹਿੰਦਾ ਹੈ ਉਹਨੇ ਇੱਕ ਪਾਕਿਸਤਾਨੀ ਲਾਹੌਰੀ ਨੂੰ ਦੱਸਿਆ ਕਿ ਇਹ ਪੋਇਟਰੀ ਐਗਜ਼ਿਸਟ ਕਰਦੀ ਹੈ। ਇਹਨੇ ਅੱਜ ਸੁਬਾਹ ਹੀ ਪੜ੍ਹੀ ਹੈ। ਮੈਂ ਪੜ੍ਹਨਾ ਚਾਹੁੰਦਾ ਕਿ ਆਪਣੇ ਵਿਊਅਰਸ ਵਾਸਤੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਲਾਹੌਰ ਦੀ ਲਾਈਕ ਵਿਲ ਗੋ ਥਰੂ ਅੱਗੇ ਕਿ ਕਿੱਦਾਂ ਲਾਹੌਰ ਲਾਈਕ ਕਿੰਨਾ ਪੁਰਾਣਾ ਹੈ, ਕੀ ਹੈ। ਲੈਟਸ ਸਟਾਰਟ ਵਿਦ ਦ ਪੋਇਟਰੀ। ਸੋ ਇਹ ਆ ਦਾਲ 10 ਖਾਂ ਸ਼ਹਿਰ ਲਾਹੌਰ ਅੰਦਰ,
ਬਾਈ ਕਿੰਨੇ ਬੂਏ ਤੇ ਕਿੰਨੀਆਂ ਬਾਰੀਆਂ ਨੇ, ਨਾਲੇ 10 ਖਾਂ ਉੱਥੋਂ ਦੀਆਂ ਇੱਟਾਂ, ਕਿੰਨੀਆਂ ਟੁੱਟੀਆਂ ਤੇ ਕਿੰਨੀਆਂ ਸਾਰੀਆਂ ਨੇ। ਵਾਹ ਵਾਹ। ਇਹ ਅੱਗੇ ਅੱਗੇ ਪੜ੍ਹਨਾ। ਦਾਲ 10 ਖਾਂ ਸ਼ਹਿਰ ਲਾਹੌਰ ਅੰਦਰ, ਖੂਹੀਆਂ ਕਿੰਨੀਆਂ ਮਿੱਠੀਆਂ ਤੇ ਕਿੰਨੀਆਂ ਖਾਰੀਆਂ ਨੇ। ਅੱਗੇ ਕਹਿੰਦਾ ਜ਼ਰਾ ਸੋਚ ਕੇ ਦੇਵੀਂ ਜਵਾਬ ਮੈਨੂੰ, ਉੱਥੇ ਕਿੰਨੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। ਵਾਹ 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 ਵਾਹ। ਤੇ ਮਤਲਬ ਇਹ ਨਾ ਐਕਚੁਅਲੀ ਲਾਹੌਰ ਦੇ ਜਿਹੜਾ ਦਿਲ ਹੈ ਨਾ ਉਹਨੂੰ ਇਹ ਕੈਪਚਰ ਕਰਦੀ ਹੈ ਇਹ ਜਿਹੜੀ ਪੋਇਮ ਹੈ ਨਾ ਸਾਰੀ। ਤੇ ਮੈਂ ਵੀ ਜਦੋਂ ਪਹਿਲੀ ਵਾਰੀ ਪਾਕਿਸਤਾਨ ਗਿਆ 2019 ਵਿੱਚ ਲਹਿੰਦੇ ਪੰਜਾਬ, ਤੇ ਮੈਨੂੰ ਵੀ ਨਹੀਂ ਪਤਾ ਸੀ। ਤੇ ਇੱਕ ਦਿਨ ਮੈਂ ਸੁਣੀ ਇਹ ਉਹਦੇ ਜਿਹੜਾ ਗਾਣਾ ਹੈ ਨਾ ਹਦੀਕਾ ਕਿਨਿਆਨੀ ਦਾ ਗਾਣਾ ਹੈਗਾ ਬੂਹੇ ਬਾਰੀਆਂ, ਉਹਦੇ ਪਹਿਲੇ 'ਚ ਹੈਗੀ ਆ ਜਿਹੜਾ ਵਿਰਸਾ ਪ੍ਰੋਗਰਾਮ ਹੈਗਾ, ਤੇ ਉਹਦੇ ਵਿੱਚ ਮੈਂ ਪਹਿਲੀ ਵਾਰੀ ਸੁਣੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਂ ਫਿਰ ਇਹਦਾ ਇੱਕ ਜਵਾਬ ਲਿਖਿਆ। ਤੇ ਜਿਹੜੇ ਗੱਲ ਕਰਦਾ ਨਾ ਕਿ ਇੱਟਾਂ ਕਿੰਨੀਆਂ ਟੁੱਟੀਆਂ ਤੇ ਕਿੰਨੀਆਂ ਸਾਰੀਆਂ ਨੇ, ਤੇ ਇਹ ਜੀ ਮੈਂ ਇਹ 4 ਕੁ ਲਾਈਨਾਂ ਮੈਂ ਆਪ ਲਿਖੀਆਂ ਇੱਥੇ। ਇਹ ਆਈ ਥਿੰਕ 2020 ਵਿੱਚ ਲਿਖੀਆਂ ਸੀ ਮੈਂ। ਤੇ ਇਹਦਾ ਟਾਈਟਲ ਹੈਗਾ ਜੀ ਲਾਹੌਰ ਦੀਆਂ ਇੱਟਾਂ। ਟੋਟਲ 4 ਲਾਈਨ ਹੈ। ਤੇ ਕਰਨ ਤੋਂ ਬਾਅਦ ਬ੍ਰਦਰ ਆਈ ਲਾਈਕ ਯੂਰ ਓਪੀਨੀਅਨ ਕਿ ਤੇਰਾ ਰਿਸਪੌਂਸ ਕੀ ਹੈ ਇਹਦੇ ਬਾਰੇ। ਲਾਹੌਰ ਸ਼ਹਿਰ ਦੀ ਇੱਟਾਂ ਨੂੰ ਪੁੱਛੋ, ਤੁਸਾਂ ਕਿਸੇ ਦੀ ਉਡੀਕਾਂ ਵਿੱਚ ਬੈਠੀਆਂ ਹੋ। ਲਾਹੌਰ ਸ਼ਹਿਰ ਦੀ ਇੱਟਾਂ ਨੂੰ ਪੁੱਛੋ, ਤੁਸੀਂ ਕਿਹਦੀ ਉਡੀਕਾਂ ਵਿੱਚ ਬੈਠੀਆਂ ਹੋ। ਕਿਉਂਕਿ ਨਾ ਇੰਨੀ ਦੇਰ ਦੀ ਖੜੋਤੀਆਂ ਕਿਹਦੀ ਉਡੀਕਾਂ 'ਚ ਬੈਠੀਆਂ ਹੋ, ਟੁੱਟੀਆਂ ਕਿਉਂ ਨਹੀਂ ਅਜੇ ਤੱਕ, ਸਾਰੀਆਂ ਕਿਉਂ ਹੈ। ਜਵਾਬ ਮਿਲਿਆ ਕੀ ਆਖਦਾ ਹੈ ਮੁੰਡਿਆ, ਜਵਾਬ ਮਿਲਿਆ ਕੀ ਆਖਦਾ ਹੈ ਮੁੰਡਿਆ, ਅਜਨਬੀ ਦੀਆਂ ਹੋ ਕੇ ਆਪਣੀਆਂ ਦੀਆਂ ਉਡੀਕਾਂ ਨੇ। ਵਾਹ ਵਾਹ। ਕਿ ਜਿਹੜੇ ਲੋਕੀ ਛੱਡ ਕੇ ਚਲੇ ਗਏ, ਵੈਰੀ ਬਿਊਟੀਫੁਲ, ਜਿਨ੍ਹਾਂ ਨੇ ਉਹ ਘਰ ਬਣਾਏ ਸੀ ਉੱਥੇ। ਫॉर ਐਗਜ਼ਾਮਪਲ ਮੇਰੇ ਆਪਣੇ ਨਾਨਾ ਜੀ ਦਾ ਘਰ ਰਾਮ ਗਲੀ ਨੰਬਰ 7 ਅਜੇ ਵੀ ਮੈਨੂੰ ਯਾਦ ਹੈ। ਉਹਨਾਂ ਨੇ ਬਣਾਇਆ ਸੀ 1932 ਦੇ ਅਰਾਊਂਡ। ਉਹ ਇੱਟਾਂ ਅਜੇ ਵੀ ਵੇਟ ਕਰਦੀਆਂ ਕਿ ਸ਼ਾਇਦ ਉਹ ਵਾਪਸ ਆ ਜਾਣ। ਵਾਹ ਵਾਹ। ਤੁਹਾਨੂੰ ਕੀ ਲੱਗਦਾ ਵੀਰ ਜੀ ਕਿ ਤੁਸੀਂ ਵੀ ਲਾਹੌਰ ਬੜਾ ਘੁੰਮੇ ਹੋਏ ਹੋ? that goes back to like ਜਿਹੜਾ ਨਾ 47 ਤੇ, ਕਿਉਂਕਿ 1947 ਦੇ ਜਿਹੜਾ ਆ ਬਿਕਾਜ਼ ਲਾਹੌਰ ਦੇ ਅੱਗੇ ਹੀ ਇੱਕ ਲਾਈਨ ਕ੍ਰਾਸਿੰਗ ਬਾਰਡਰ ਖਿੱਚੀ ਗਈ ਆ। ਸੋ that goes back ਕਿ ਪਾਰਟੀਸ਼ਨ ਵੇਲੇ ਕੀ ਹੋਇਆ ਕੀ ਨਹੀਂ ਹੋਇਆ। ਐਂਡ ਆਈ ਥਿੰਕ ਇਟਸ ਵੈਰੀ ਹਾਰਟ ਟਚਿੰਗ ਟੂ ਦੋਜ਼ ਪੀਪਲ ਜਿਨ੍ਹਾਂ ਨੇ ਉੱਥੇ ਉਸ ਟਾਈਮ 47 'ਚ ਆਪਣੇ ਘਰ ਛੱਡੇ ਸੀਗੇ। I remember ਆਪਣਾ ਨਾ there's one very famous singer ਰਾਗੀ ਹੈਗੇ, so ਬਾਈ ਸਮਨ ਸਿੰਘ ਜੀ। so he tells me, he told something, ਉਹਨਾਂ ਦੇ ਕਿਸੇ descendant ਨੇ ਸ਼ਾਇਦ ਦੱਸਿਆ ਸੀਗਾ somewhere in podcast or so ਕਿ they just built their house in 1940s। ਅੱਛਾ ਜੀ। and after so much of struggle and all ਜਿਹੜਾ ਹੈ ਨਾ ਉਹਨਾਂ ਨੇ ਪੈਸੇ ਜੋੜ ਕੇ ਏਦਾਂ ਦਾ ਕਰਕੇ and 40s 'ਚ ਉਹਨਾਂ ਨੇ ਹਾਊਸ ਬਣਾਇਆ and what they have to leave their house in just 7 years or so। ਤੇ ਦੇਖੋ ਜੀ ਪ੍ਰਕਾਸ਼ ਬ੍ਰਦਰ, ਇੰਝ ਹੈ ਕਿ ਮੇਰੇ ਹਿਸਾਬ ਨਾਲ ਤੇ ਜਿਹੜੀ ਲਾਹੌਰ ਦੀ ਇੱਟਾਂ ਹੈ ਤੇ ਅੰਮ੍ਰਿਤਸਰ ਦੀ ਇੱਟਾਂ, ਇੱਕ ਇਹ ਸੇਮ ਚੀਜ਼ ਤੁਸੀਂ ਅੰਮ੍ਰਿਤਸਰ ਦੀ ਇੱਟਾਂ ਬਾਰੇ ਵੀ ਕਹਿ ਸਕਦੇ ਹੋ। ਹੁਣ ਇੰਨੇ ਲੋਕੀ ਤੈਨੂੰ ਲਾਹੌਰ ਮਿਲੇ ਹੈ ਜਿਹੜੇ ਕਹਿੰਦੇ ਜੀ ਅਸੀਂ ਸਾਡੇ ਅੰਮ੍ਰਿਤਸਰ ਤੋਂ, ਅਸੀਂ ਕਹਿੰਦੇ ਇੰਨਾ ਦਿਲ ਕਰਦਾ ਜਾਣ ਦਾ ਉੱਥੇ, ਤੇ ਕਹਿੰਦੇ ਨਹੀਂ ਜਾ ਸਕਦੇ। ਸੋ ਇਹ ਸਾਡੀ ਬਦਕਿਸਮਤੀ ਹੈ। ਐਂਡ ਯੂ ਨੋ ਤੇ ਪੀਪਲ ਦੀ ਜਿਹੜੀ ਹੈ ਨਾ, ਐਸ ਮੈਂ ਔਨ ਏਅਰ ਇੱਕ ਚੀਜ਼ ਕਹਿਣਾ ਚਾਹੁੰਦਾ, ਯੂ ਹੈਵ ਆਲਸੋ ਵਿਟਨੈਸਡ ਇਟ ਕਿ ਪਾਕਿਸਤਾਨ 'ਚ ਲਾਹੌਰ 'ਚ ਸਪੈਸ਼ਲੀ ਜਿਹੜਾ ਕਾਮਨ ਸਿੱਖ ਹੈ ਨਾ, ਦੈਟਸ ਲਾਈਕ ਅ ਸੈਲੈਬ੍ਰਿਟੀ। I think you might be agreeing with me ਕਿ ਹਰ ਕੋਈ ਆ ਜਾਂਦਾ ਹੈ ਕਿ ਪਿਕਚਰਸ ਖਿਚਾ ਲਓ ਸਾਡੇ ਨਾਲ, ਇਹ ਕਰ ਲਓ ਸਰਦਾਰ ਜੀ ਇਹ। ਤੇ we'll go deeper into that ਕਿ ਕਿੱਦਾਂ ਤੁਹਾਡੇ ਐਕਸਪੀਰੀਅੰਸਿਸ ਰਹੇ ਆ। ਠੀਕ ਹੈ। ਅੱਛਾ ਬ੍ਰਦਰ, ਮੈਨੂੰ ਇਹ ਦੱਸੋ ਕਿ ਬਿਫੋਰ ਵੀ ਗੋ ਮਚ ਫਰਦਰ ਇਨਟੂ ਐਕਸਪੀਰੀਅੰਸਿਸ, ਤੇਰਾ ਲਾਹੌਰ ਦੀ ਹਿਸਟਰੀ ਬਾਰੇ ਕੀ ਵਿਊ ਹੈ? ਫਿਰ ਮੈਂ ਗੱਲ ਕਰ, ਤੂੰ ਦੱਸ ਪਹਿਲੇ ਕਿ ਤੇਰਾ ਲਾਹੌਰ ਦੀ ਹਿਸਟਰੀ ਬਾਰੇ ਕੀ ਵਿਊ? ਸੋ ਹਿਸਟਰੀ ਇਜ਼ ਲਾਈਕ ਕਿ ਲਾਹੌਰ ਦੀ ਤੇ ਇਟ ਗੋਜ਼ ਬੈਕ ਟੂ ਜਿੱਦਾਂ ਕਿ ਇੱਕ ਮਾਜਿਦ ਖਾਨ ਦੀ ਬੁੱਕ ਯੂ ਗੇਵ ਮੀ, ਉੱਥੇ ਲਿਖਿਆ ਕਿ ਜਾਂ ਉੱਦਾਂ ਵੀ ਜਿਹੜੀ ਸਪੋਕਨ ਹਿਸਟਰੀ ਲਾਹੌਰ 'ਚ ਉਹ ਕਹੀ ਜਾਂਦੀ ਹੈ, ਟੇਲਸ ਆਫ ਲਾਹੌਰ, ਤੇ ਉਹਦੇ 'ਚ ਕਿਹਾ ਜਾਂਦਾ ਕਿ ਲਾਹੌਰ goes back to 5000 years ago towards the like ਜਿਹੜੇ ਹਿੰਦੂ ਡਾਇਟੀ ਹੈਗੇ, ਰਾਮ ਨਹੀਂ ਸੌਰੀ ਲੋ ਐਂਡ ਕੁਸ਼। ਅੱਛਾ। ਤੇ ਉਹਦੇ ਤੋਂ ਲਾਈਕ ਲੋ ਤੋਂ ਲਾਹੌਰ ਬਣਿਆ, ਇਹ ਕਾਫੀ ਸਾਲਾਂ ਤੋਂ ਕੁਸ਼ ਤੋਂ ਕਸੂਰ।
ਤੇ ਕਾਫੀ ਸਾਲਾਂ ਤੋਂ ਇਹ opinion ਆ ਰਿਹਾ ਚੱਲਦਾ ਆ ਰਿਹਾ ਟੇਲਸ ਆਫ ਲਾਹੌਰ ਕਿ ਲੋਕੀ ਇੱਕ ਦੂਸਰੇ ਨੂੰ ਬਜ਼ੁਰਗ ਆਪਣੇ ਬੱਚਿਆਂ ਨੂੰ ਸੁਣਾਉਂਦੇ ਰਹਿੰਦੇ ਆ ਕਿ ਲਾਹੌਰ ਜਿਹੜਾ ਨਾ ਲੋ ਤੋਂ ਨਿਕਲਿਆ, ਲੋ ਤੋਂ ਲਾਹੌਰ ਨਿਕਲਿਆ। ਬਟ ਇਨ ਫੈਕਟ ਜਿਹੜੀ ਕਿ even today ਜਿਹੜੀ ਹਿਸਟਰੀ ਹੈ, ਲਾਹੌਰ ਫੋਰਟ ਇਜ਼ ਫੇਮਸ ਇਨ ਲਾਹੌਰ, ਰਾਈਟ? ਐਂਡ ਕਾਫੀ ਦਾ ਮੁਗਲ ਮੋਨੂਮੈਂਟਸ ਹੈਗੇ such as ਸ਼ਾਲਾਮਾਰ ਬਾਗ ਐਂਡ ਅਦਰ ਸਟਫ, ਤੇ ਉਹ ਸਾਨੂੰ ਮੁਗਲ ਪੀਰੀਅਡ ਲੈ ਜਾਂਦੇ ਆ which is around like 1400 year after Christ, ਤੇ ਇੱਦਾਂ ਮਤਲਬ 14th century 'ਚ ਸਾਨੂੰ ਲੈ ਜਾਂਦੇ ਆ। ਉਸ ਤੋਂ ਇਲਾਵਾ ਵੀ ਪਿੱਛੇ ਮੁਗਲਸ ਤੋਂ ਵੀ ਲਾਈਕ ਮੁਸਲਿਮਸ ਦਾ I just read somewhere ਕਿ 1000 year 'ਚ ਮੁਸਲਿਮ ਗਵਰਨਰਸ ਸਟਾਰਟ ਹੋਏ ਆ in Lahore, and Lahore like ਇੰਨਾ ਪੁਰਾਣਾ ਹੈ ਕਿ one can imagine ਕਿ yeah, what's your opinion on that or what you have read on this? ਦੇਖੋ ਜੀ, ਸਭ ਤੋਂ ਪਹਿਲੀ ਬ੍ਰਦਰ ਜਿਹੜੀ ਹਿਸਟਰੀ ਦੀ ਕਿਤਾਬ ਹੈ ਲਾਹੌਰ ਤੇ ਛਪੀ ਸੀ which is interesting, ਲਾਹੌਰ ਦੀ ਹਿਸਟਰੀ was never compiled till an English book was published in 1860. I see. ਹਾਂ, ਪਹਿਲੀ ਕਿਤਾਬ ਜਿਹੜੀ ਲਾਹੌਰ ਦੀ ਹਿਸਟਰੀ ਤੇ ਲਿਖੀ ਗਈ ਉਹ ਅੰਗਰੇਜ਼ੀ ਵਿੱਚ ਸੀ। ਉਸ ਤੋਂ ਬਾਅਦ ਚਿਸ਼ਤੀ ਨੇ ਆਪਣੀ ਕਿਤਾਬ ਲਿਖੀ ਤਹਿਕੀਕਾਤ ਚਿਸ਼ਤੀ, after the English book had been written, ਤੇ ਉਹ ਵੀ ਚਿਸ਼ਤੀ ਗੱਲ ਕਰਦਾ ਹੈ ਕਿ ਵੀ ਮੈਂ ਲੋਕਾਂ ਨੂੰ ਗੱਲਾਂ ਕੀਤੀਆਂ, ਲੋਕਾਂ ਨੇ ਮੈਨੂੰ ਗੱਲਾਂ ਦੱਸੀਆਂ। ਸੋ ਚਿਸ਼ਤੀ ਵੀ ਦੱਸ ਰਿਹਾ ਕਿ what the common people believed, that doesn't mean ਕਿ ਉਹ ਨੈਸਲੀ ਹਿਸਟਰੀ ਹੈਗੀ ਹੈ। ਉਸ ਤੋਂ ਬਾਅਦ ਫਿਰ ਮੁਹੰਮਦ ਲਤੀਫ ਆਇਆ, ਉਹਨੇ ਲਿਖੀ ਤਾਰੀਖੇ ਪੰਜਾਬ ਤੇ ਤਾਰੀਖੇ ਲਾਹੌਰ। ਉਹਨੇ ਕੀ ਕੀਤਾ, ਉਹਨੇ ਚਿਸ਼ਤੀ ਦੀ ਇਨਫੋਰਮੇਸ਼ਨ ਯੂਜ਼ ਕੀਤੀ ਕਿ ਐਜ਼ ਇਫ ਉਹ ਹਿਸਟਰੀ ਹੈਗੀ ਹੈ। ਸੇਮ ਕਨਈਆ ਲਾਲ ਨੇ ਕਿਤਾਬ ਲਿਖੀ, ਉਹਨੇ ਵੀ ਸੇਮ ਗੱਲ ਕੀਤੀ ਕਿ ਉਹਨੇ ਚਿਸ਼ਤੀ ਨੇ ਜੋ ਲਿਖਿਆ ਹੈ ਉਹਨੂੰ ਮੰਨਿਆ ਕਿ ਹਿਸਟਰੀ ਹੈ। ਸੋ ਜੀ ਇਹ ਜਿਹੜੀ ਹੈ ਨਾ, ਜਿਵੇਂ ਤੁਸੀਂ ਵੀਰ ਜੀ ਦੱਸਿਆ ਕਿ ਜਿਹੜੀ ਹਿਸਟਰੀ ਤੇ ਮੈਥੋਲੋਜੀ ਹੈ ਇਹ ਮਿਕਸ ਹੋ ਜਾਂਦੀ ਹੈ। ਤਾਂ ਜ਼ਰੂਰੀ ਨਹੀਂ ਕਿ ਜਿਹੜੇ ਲੋਕੀ ਗੱਲਾਂ ਬਿਲੀਵ ਕਰਦੇ ਆ ਉਹ ਹਿਸਟੋਰੀਕਲੀ ਟਰੂ ਹੋਣ, ਉਹ ਹੋ ਸਕਦੀਆਂ ਬਿਲਕੁਲ। ਤੇ ਲਾਹੌਰੀ ਤੁਹਾਨੂੰ ਪਤਾ ਹੈ ਕਿ ਆਪਣੀ ਹੈਰੀਟੇਜ ਤੋਂ ਬਹੁਤ ਮਤਲਬ ਸੋਚਦੇ ਦੁਨੀਆ 'ਚ ਲਾਹੌਰ ਵਰਗਾ ਕੋਈ ਸ਼ਹਿਰ ਹੀ ਨਹੀਂ ਹੈਗਾ। ਤਾਂ ਹੀ ਤੇ ਤੁਸੀਂ ਜੇ ਸ਼ੁਰੂ ਕੀਤਾ ਸੀ ਕਿ ਜਿਹੜਾ ਜਿਹਨੇ ਲਾਹੌਰ ਦੇਖਿਆ ਨਹੀਂ ਉਹ ਜੰਮਿਆ ਹੀ ਨਹੀਂ। ਤੇ I do agree ਕਿ ਜਿਹੜੀ ਹੈ ਨਾ ਮੈਥੋਲੋਜੀ ਇਨ ਲਾਹੌਰ ਤੇ ਜਿਹੜੀ ਹਿਸਟਰੀ ਹੈ ਨਾ, those are different people, but often ਜਿਹੜੀ ਹੈ ਨਾ in Lahore, we live in Lahore and other stuff in Pakistan, often we believe ਕਿ ਜਿਹੜੀ mythology ਹੈ that's a real history. I know exactly. There's a very like they are two different distinct things. Mythology is different, history is different, but ਅਸੀਂ ਨਾ ਉਹਨੂੰ ਬਿਲਕੁਲ ਲਿਵਿੰਗ ਐਕਸਪੀਰੀਅੰਸ ਇੱਕੋ ਆ ਜਾਂਦੀ ਹੈ ਨਾ, ਬਿਲਕੁਲ ਆ ਜਾਂਦੀ ਹੈ ਤੇ ਅਸੀਂ ਉਹਨੂੰ ਲਾਈਕ ਡਿਫਰੈਂਸ਼ੀਏਟ ਨਹੀਂ ਕਰਦੇ। such as ਕਿ there's very common opinion about Ranjit Singh in Lahore is that ਕਿ ਰਣਜੀਤ ਸਿੰਘ ਨਾ ਕੋੜੇ ਬੰਦਾ ਹੁੰਦਾ ਸੀ besides the ਬਾਦਸ਼ਾਹੀ ਮੌਸਕ। ਅੱਛਾ, ਠੀਕ ਹੈ। ਤੇ ਏਦਾਂ ਇਹ that's something mythology ਕਿਸੇ ਮੇਰੇ ਖਿਆਲ ਲਤੀਫ ਨੇ ਲਿਖੀ ਹੈ ਪਹਿਲੀ ਵਾਰੀ, ਪਰ ਮੇਰਾ ਖਿਆਲ ਹੈ ਮੈਂ correct me if I'm wrong, ਉਹ it needs to be seen ਕਿ ਵੀ ਮੇਰੇ ਹਿਸਾਬ ਨਾਲ it is not historically true, ਲੇਕਿਨ we have to look back and go back and look at ਚਿਸ਼ਤੀ ਦੀ ਕਿਤਾਬ, ਕਨਹਈਆ ਦੀ ਲਾਲ ਦੀ ਕਿਤਾਬਾਂ and ਜਿਹੜੀ 1860 ਲਿਖੀ ਗਈ ਸੀ and then make a decision. Yeah, so like we in Greeks ਜਿੱਦਾਂ ਆ ਕਿ ਗ੍ਰੀਕ 'ਚ ਅਲੈਗਜ਼ੈਂਡਰ ਦੀ ਜਿਹੜੀ ਹਿਸਟਰੀ ਹੈ ਸਾਰੀ ਉਹ ਚੀਜ਼ਾਂ ਕਿ ਉਹ ਨਾ ਉਹਨੂੰ recognize ਕਰਦੇ ਆ these are just a mythology not history. Correct. ਤੇ we should like and we have to work extensively over the Lahore history ਕਿ what is history and what's mythology. And common people of Pakistan all around across the world needs to know what's history and what's mythology. ਦੇਖੋ ਬ੍ਰਦਰ, ਕਈ ਟਰੈਵਲਰਸ ਆਏ ਹੈ ਜਿਨ੍ਹਾਂ ਨੇ ਲਾਹੌਰ ਦੇ ਕੰਟੈਂਪਰੇਰੀ ਅਕਾਊਂਟਸ ਲਿਖੇ ਉਸ ਟਾਈਮ ਦੇ ਸਨੈਪਸ਼ਾਟ, ਠੀਕ ਹੈ ਨਾ। ਸੋ ਦੇ ਆਰ ਵੈਰੀ ਰਿਲਾਇਬਲ ਐਂਡ ਦੇ ਟਾਕ ਅਬਾਊਟ ਕਿ ਦੇਖੋ ਨਾ ਜੀ ਮੁਗਲ ਜਿਹੜੇ ਹੈਗੇ ਹੈ, ਅਕਬਰ ਨੇ ਆਪ ਕੈਪੀਟਲ ਮੂਵ ਕੀਤਾ ਹੈ ਟੂ ਲਾਹੌਰ, ਯੂ ਨੋ। ਸੋ ਲਾਹੌਰ ਵਾਜ਼ ਦ ਸੀਟ ਆਫ ਦ ਮੁਗਲ ਕਿੰਗਡਮ। ਉਸ ਤੋਂ ਬਾਅਦ ਦੁਰਾਨੀ ਆਏ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਪਹਿਲੇ ਭੰਗੀਆਂ ਸਰਦਾਰਾਂ ਦਾ ਆਇਆ, ਫਿਰ ਸਰਕਾਰ ਮਹਾਰਾਜਾ ਰਣਜੀਤ ਸਿੰਘ ਆਇਆ, ਫਿਰ ਅੰਗਰੇਜ਼ ਆਏ। ਸੋ ਉਹ ਸਿਟੀ ਨੇ ਨਾ ਇੰਨਾ ਚੇਂਜ ਦੇਖਿਆ ਹੈ, ਅਮੇਜ਼ਿੰਗ ਕਿ ਵੀ ਉਹ ਸਿਟੀ ਵਿੱਚ ਕਿੰਨੇ ਕਲਚਰ ਜਿਹੜੇ ਹੈਗੇ ਹੈ ਉਹ ਆਪਸ ਵਿੱਚ ਮਿਕਸ ਹੋ ਗਏ। ਮੇਰਾ ਬ੍ਰਦਰ ਵਨ ਆਫ ਦ ਫੇਵਰੇਟ ਹਿਸਟੋਰੀਕਲ ਕੈਰੈਕਟਰ ਜਿਹੜਾ ਮੇਰਾ ਹੈਗਾ ਉਹ ਹੈਗਾ ਸ਼ਾਹ ਹੁਸੈਨ। ਮੈਂ ਨਾ ਇਹ ਪੜ੍ਹ ਰਿਹਾ ਸੀ ਕਿਤਾਬ, ਇਹ ਜੀ ਹੈਗੀ ਹੈ ਉਮਦਤ ਤਵਾਰੀਖ। ਇਹ ਸੋਹਣ ਲਾਲ ਸੂਰੀ ਮਹਾਰਾਜਾ ਰਣਜੀਤ ਸਿੰਘ ਨਾ ਡਾਇਰਿਸਟ ਹੁੰਦਾ ਸੀ, ਤੇ ਇਹ ਹੁਣ ਟਰਾਂਸਲੇਟ ਹੋਈ ਹੈ ਫਰੋਮ ਬਾਏ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨੇ ਟਰਾਂਸਲੇਟ ਕੀਤੀ ਹੈ ਫਰੋਮ ਪਰਸ਼ੀਅਨ ਟੂ ਇੰਗਲਿਸ਼ ਐਂਡ ਪੰਜਾਬੀ।
ਤੇ ਇਹਦੇ ਵਿੱਚ ਨਾ ਇੱਕ ਅਕਾਊਂਟ ਹੈਗਾ ਹੈ ਕਿ ਆਪਣਾ ਬਸੰਤ ਪੰਚਮੀ ਵਾਲੇ ਦਿਨ ਮਹਾਰਾਜਾ ਰਣਜੀਤ ਸਿੰਘ ਬਕਾਇਦਾ ਪ੍ਰੋਸੈਸ਼ਨ ਤੇ ਜਾਂਦੇ ਹੁੰਦੇ ਸੀ ਸ਼ਾਹ ਹੁਸੈਨ ਦੇ ਦਰਬਾਰ। ਨਾ ਇਮੈਜਿਨ, ਹੁਣ ਇਹ ਸੋਚਣ ਦੀ ਗੱਲ ਹੈ, ਇਹਦੇ ਵਿੱਚ ਡਿਸਕ੍ਰਾਈਬ ਕੀਤਾ ਹੋਇਆ ਹੈ ਕਿ ਸਭ ਨੂੰ ਕਿਹਾ ਜਾਂਦਾ ਸੀ ਕਿ ਬਸੰਤੀ ਰੰਗ ਦੇ ਚੋਲੇ ਪਾਣੇ ਹੈ। ਸਾਰੀ ਫੌਜ ਹੈ ਜਿਹੜੀ ਬਸੰਤੀ ਕਲਰ ਕਿਹੜਾ ਹੁੰਦੇ ਆ? ਲਾਈਟ ਕਲਰਸ, ਬ੍ਰਾਈਟ ਨਹੀਂ, ਕਲਰਸ? ਨਾ ਬਸੰਤੀ ਰੰਗ ਹੁੰਦਾ, ਬਸੰਤੀ ਚੋਲਾ ਨਹੀਂ ਹੈਗਾ। ਬਸੰਤੀ ਰੰਗ ਹੁੰਦਾ ਯੈਲੋਇਸ਼ ਔਰੇਂਜ ਰੰਗ ਹੈ ਜਿਹੜਾ। ਓਕੇ, ਕੇਸਰੀ, ਹਾਂ ਕੇਸਰੀ ਕਲਰ, ਐਗਜ਼ੈਕਟ ਕੇਸਰੀ ਕਲਰ ਜਿਹਨੂੰ ਕਹਿੰਦੇ ਆ। ਅੱਛਾ, ਉਹ ਗਾਣਾ ਨਹੀਂ ਆ ਮੇਰਾ ਰੰਗ ਦੇ ਬਸੰਤੀ ਚੋਲਾ, ਇਟ ਇਜ਼ ਆਲਸੋ ਦ ਕਲਰ ਮਾਰਟੀਡਮ, ਸ਼ਹੀਦੀ ਦਾ ਵੀ ਨਿਸ਼ਾਨ ਹੈ ਨਾ। ਅੱਛਾ, ਤੇ ਇਹਦੇ ਵਿੱਚ ਬਕਾਇਦਾ ਅਕਾਊਂਟ, ਲਾਈਵ ਅਕਾਊਂਟ ਹੈ ਇਸ ਕਿਤਾਬ ਦੇ ਅੰਦਰ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਭ ਨੂੰ ਕਿਹਾ, ਲਾਹੌਰੀਆਂ ਨੂੰ, ਕਿ ਬਸੰਤੀ ਕੱਪੜੇ ਪਾਣੇ ਹੈ। ਸਾਰੀ ਫੌਜ ਨੂੰ ਕਿਹਾ। ਹੁਣ ਸੋਚੋ, ਇਮੈਜਿਨ ਕਰੋ, ਜਿਹੜੇ ਲਾਹੌਰ ਗਏ ਹੋਏ ਹੈ, ਪੂਰੇ ਕਿਲੇ ਤੋਂ ਲੈ ਕੇ ਸ਼ਾਹ ਹੁਸੈਨ ਦਾ ਜਿਹੜਾ ਦਰਬਾਰ ਹੈਗਾ ਉੱਥੋਂ ਤੱਕ ਪੂਰੀ ਫੌਜ ਨਾਲ ਖੜੋਤੀ ਹੈ, ਡਰੈਸ ਅਪ ਹੋ ਕੇ ਬਸੰਤੀ ਕੱਪੜਿਆਂ ਵਿੱਚ। ਵਾਹ ਸਹੀ ਨਾ। ਲਾਹੌਰ ਮੇਰੇ ਦਿਮਾਗ ਵਿੱਚ, ਮੈਂ ਇਸ ਟਾਈਮ ਸੋਚਦਾ ਮੈਂ ਉੱਥੇ ਪਹੁੰਚ ਗਿਆ, ਆਈ ਐਮ ਦੇਅਰ, ਮੈਂ ਉਹ ਦੇਖ ਰਿਹਾ। ਕਿਉਂਕਿ ਨਾ ਜਿਹੜੀ ਮਨ ਦੀ ਉਡਾਰੀਆਂ ਨਾ, ਉਹ ਤੇ ਆਦਮੀ ਕਿਤੇ ਵੀ ਲੈ ਕੇ ਜਾ ਸਕਦੀ। I would like to say that ਕਿ ਨਾ ਬਸੰਤ, ਜਿਹੜਾ ਬਸੰਤ ਪੰਚਮੀ ਹੈ, that's not an event ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜਾਂ ਕਿਸੇ ਨੇ, ਜਾਂ ਲਾਈਕ ਇੰਡੀਅਨ ਇਵੈਂਟ ਹੈ ਜਾਂ ਕੁਝ ਵੀ ਹੈ, ਉਹਨਾਂ ਨੇ ਇੰਪੋਜ਼ ਕੀਤਾ ਸੀ ਟੁਵਰਡਸ ਲਾਹੌਰ। ਬਟ ਇਟਸ ਲਾਈਕ ਕਿ ਮੈਂ ਮਾਜਿਦ ਖਾਨ ਦੀ ਹਿਸਟਰੀ ਬੁੱਕ ਇੱਦਾਂ ਪੜ੍ਹ ਰਿਹਾ ਸੀਗਾ ਕਿ ਉੱਦਾਂ ਇਟ ਗੋਜ਼ ਬੈਕ ਟੂ ਅਮੀਰ ਖੁਸਰੋ and Hazrat Nizamuddin Auliya Chishti, they used to come to Lahore because Lahore di Basant Panchami was famous in subcontinent. Very true. Lahore di Basant Panchami was famous in subcontinent. Utthe Amir Khusro, ਇਹ ਸਾਰੇ ਦਾਤਾ ਦਰਬਾਰ which is very famous, ਲਾਹੌਰ ਦੇ ਜਿਹੜੇ ਸੂਫੀ ਸੈਂਟ ਨੇ, ਤੇ ਬੁੱਲੇ ਸ਼ਾਹ, ਸਾਰੇ ਬਸੰਤ ਪੰਚਮੀ that goes back to towards them, and ਉੱਥੇ ਫਿਰ musical festivals ਹੁੰਦੇ ਸੀ, and ਪਤੰਗੇ ਉਡਾਈਆਂ ਜਾਂਦੀਆਂ ਸੀ। ਨਾਲੇ ਜਿਹੜਾ ਨਾ ਰਾਗ ਬਸੰਤ which is very famous ਰਾਗ in Indian classical music and also in ਗੁਰਮਤ ਸੰਗੀਤ ਜਿਹੜਾ ਆ, ਤੇ ਰਾਗ ਬਸੰਤ ਉਸ ਟਾਈਮ ਤੇ ਬਸੰਤ ਪੰਚਮੀ ਤੇ ਗਾਇਆ ਜਾਂਦਾ ਹੁੰਦਾ ਸੀ। ਤੇ ਤੈਨੂੰ ਆਉਂਦਾ ਉਹਦੇ ਕੁਛ ਸਾਨੂੰ ਸੁਣਾ ਦੇ, ਅਗਰ ਤੈਨੂੰ ਬਸੰਤ ਦਾ ਕੋਈ ਰਾਗ ਆਉਂਦਾ ਹੈ ਤੇ ਦੋ ਚਾਰ ਲਾਈਨਾਂ ਸੁਣਾ ਦੇ। Yeah, Basant, it needs to be worked on, but I think so ਉਹ ਬਾਅਦ ਚ ਆਪਾਂ ਕਰ ਲਾਂਗੇ। ਠੀਕ ਹੈ। So ਰਾਗ ਬਸੰਤ ਜਿਹੜਾ ਆ ਉਸ ਟਾਈਮ ਗਾਇਆ ਜਾਂਦਾ ਸੀ। So that shows ਕਿ how Lahore was multicultural. Yes. And it's sad ਕਿ ਹੁਣ ਨਾ ਜਿਹੜਾ ਆ ਨਾ, ਕਿ ਮੈਂ ਪਿਛਲੇ ਦਿਨਾਂ when I was in Lahore ਜਿਹੜਾ ਨਾ, ਤੇ during my undergrad time at Former Christian College, ਤੇ ਉੱਥੇ ਨਾ ਬਸੰਤ ਪੰਚਮੀ ਤੇ ਜਿਹੜੇ ਪੁਰਾਣੇ ਲਾਹੌਰ ਹੈਗੇ ਉੱਥੇ ਪਤੰਗੇ ਉਡਾਉਂਦੇ ਸੀ। ਉਹਨਾਂ ਨੇ ਪਤੰਗ ਉਡਾਉਣੇ ਤੇ ਲਾਈਕ ਬੈਨ ਕਰਤਾ ਸੀ। ਇਹ ਸਾਰਾ ਸਿਆਪਾ ਪਾਇਆ ਜ਼ਿਆਉਲ ਹੱਕ ਨੇ। ਦੇਖੋ ਜੀ, ਜ਼ਿਆਉਲ ਹੱਕ ਨੇ ਬਸੰਤ ਪੰਚਮੀ ਬੰਦ ਕਰਤੀ ਸੀ, ਪਤੰਗਾਂ ਉਡਾਉਣੀਆਂ ਬੰਦ ਹੋ ਗਈਆਂ, ਲੇਕਿਨ ਉਹਦਾ ਇਫੈਕਟ ਅਜੇ ਵੀ, ਉਹ ਦੇਖੋ ਉਹਨੂੰ ਮਰੇ ਕਿੰਨੇ ਸਾਲ ਹੋ ਗਏ, ਅਜੇ ਵੀ ਉਹਦਾ ਇਫੈਕਟ ਜਿਹੜਾ ਹੈਗਾ ਉਸ ਕੰਟਰੀ ਤੇ ਅਜੇ ਵੀ ਤੈਨੂੰ ਪਤਾ ਹੈ ਕਿ ਫੀਲ ਹੁੰਦਾ ਹੈ ਕਿ ਜੋ ਕਰਕੇ ਗਿਆ ਹੈ ਉਹ। ਸੋ ਦੇਖੋ, ਇਹ ਸੇਮ ਚੀਜ਼ ਅਮਰੀਕਾ 'ਚ ਵੀ, ਇੰਡੀਆ ਵਿੱਚ ਵੀ ਹੋ ਰਹੀ ਹੈ ਕਿ ਜਿਹੜੇ ਇਹੋ ਜਿਹੇ ਪੋਲੀਟੀਕਲ ਮਾਸਟਰ ਆਉਂਦੇ ਹੈ, ਜਿਹੜੇ ਆਪਣੀ ਵਿਲ ਇੰਪੋਜ਼ ਕਰਦੇ ਆ ਔਨ ਦ ਕਮਿਊਨਿਟੀ, ਉਹਨਾਂ ਦਾ ਆਫਟਰ ਇਫੈਕਟ ਬਹੁਤ ਦੇਰ ਲਈ ਰਹਿੰਦਾ ਹੈ। ਐਗਜ਼ੈਕਟਲੀ, ਐਂਡ ਆਈ ਡੂ ਐਗਰੀ। ਜਿਹੜਾ ਰੀਸੈਂਟ ਬਸੰਤ ਪੰਚਮੀ ਤੇ ਚਲੋ ਬੈਨ ਹੋ ਗਈ, ਉਹ ਤੇ ਇਟਸ ਨੋ ਮੋਰ ਸੈਲੀਬ੍ਰੇਟਡ, ਤੇ ਜਿਹੜਾ ਪਤੰਗ ਉਡਾਉਣ ਤੇ ਜਿਹੜਾ ਹੁਣ ਬੈਨ ਲੱਗੇ ਸੀ, that was towards like common people like us, ਜਿਹੜੇ ਕਿ metal wires ਬਣਾਉਂਦੇ ਹੁੰਦੇ ਸੀ, and that could have caused like accident ਉਹਦੇ ਨਾਲ ਹੋ ਗਈ ਸੀ। ਬਿਲਕੁਲ ਯਾਰ, ਉਹ ਸੇਫਟੀ ਜਿਹੜੀ ਹੈਗੀ ਹੈ ਬੱਚਿਆਂ ਦੀ, ਆਈ ਥਿੰਕ ਬਹੁਤ ਲੋਕੀ ਮਰੇ ਸੀ, ਕਈ ਡਿੱਗੇ ਸੀ, ਕਈਆਂ ਦੇ ਹੱਥ ਕੱਟੇ ਗਏ, ਐਗਜ਼ੈਕਟਲੀ, ਬਿਕਾਜ਼ ਆਫ irresponsibly celebrating ਇੱਕ ਫੈਸਟੀਵਲ। ਤੇ ਨਾਲੇ ਆਈ ਥਿੰਕ ਦੈਟਸ ਮਾਈ ਪਰਸਨਲ ਓਪੀਨੀਅਨ ਜਿਹੜਾ ਆ ਨਾ, ਕਿ ਯੂ ਸ਼ੁਡਨਟ ਬੈਨ ਪੂਰੀ ਇੱਕ ਜਿਹੜਾ ਨਾ ਪਤੰਗ ਉਡਾਉਣੇ ਨੂੰ। ਤੁਸੀਂ ਜਿਹੜਾ ਪਰਟੀਕੂਲਰ ਬੰਦੇ ਕ੍ਰਾਈਮ ਕਰ ਰਹੇ ਆ, you should ban those, ਜਾਂ ਦੇਖੋ ਨਾ, ਰੈਗੂਲੇਟ ਕਰੋ ਕਿ ਯੂ ਨੋ ਸਿਰਫ ਉਹੀ ਵਿਕਣਗੀਆਂ ਚੀਜ਼ਾਂ ਜਿਨ੍ਹਾਂ ਤੇ ਜਿਹੜੀ ਸੇਫ ਹੋਣ ਲੋਕਾਂ ਲਈ। ਅੱਛਾ, ਮਤਲਬ ਮੈਂ ਇੱਕ ਗੱਲ ਦੂਜੇ ਪਾਸੇ ਮੋੜਨਾ ਚਾਹੁੰਦਾ, ਮੈਨੂੰ ਦੱਸ ਕਿ ਤੇਰਾ ਲਾਹੌਰ ਵਿੱਚ ਕਿਹੜੀ ਜਗ੍ਹਾ ਤੇਰੇ ਲਈ ਫੇਵਰੇਟ ਹੈ, ਜਿੱਥੇ ਜਾ ਕੇ ਤੇਰਾ ਦਿਲ ਧੜਕਦਾ ਹੈ, ਉਹ ਕਿਹੜੀ ਜਗ੍ਹਾ ਹੈ? ਕਿਹੜੀ ਨਹੀਂ ਹੈ, ਇਹ ਵੀ ਗੱਲ ਠੀਕ ਹੈ, ਪਰ ਕਿਹੜੀ ਉਹ ਜਗ੍ਹਾ ਜਿੱਥੇ ਦਿਲ ਜ਼ਿਆਦਾ ਧੜਕਦਾ? ਕਿਹੜੀ ਨਹੀਂ ਹੈ, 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 ਕਿਹੜੀ ਨਹੀਂ ਹੈ
ਇਹ ਜ਼ਿਆਦਾ ਪਰਸਨਲ ਹੋ ਜਾਊਗਾ। ਨਹੀਂ I mean from a historical I mean from a historical perspective not from a personal perspective historical ਤਰੀਕੇ ਤੋਂ ਹਿਸਟੋਰੀਕਲ ਲਾਈਕ ਕਾਫੀ ਜਗ੍ਹਾ ਹੈਗੀਆਂ ਨਾ ਮੈਨੂੰ ਇੱਕ ਚਾਹੀਦੀ ਮੈਨੂੰ ਯਾਦ ਇੱਕ ਚਾਹੀਦੀ ਇੱਕ only one ਅਸਲ 'ਚ ਜਿੱਦਾਂ ਬਿਊਟੀਫੁਲ ਥਿੰਗਸ ਹੁੰਦੀਆਂ ਨਾ ਕਿ ਗੁਲਾਬ ਜਿੱਦਾਂ ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਗੁਲਾਬ ਦਾ ਗੁੱਲ ਹੁੰਦਾ ਜਾਂ ਕਿਸੇ ਵੀ ਫੁੱਲ ਹੁੰਦੇ ਆ you can't say ਕਿ ਗੁਲਾਬ ਦਾ ਫੁੱਲ is more beautiful than the other full but there are few historical places that I would like to mention. Okay but before you go there ਇੱਕ ਜਗ੍ਹਾ ਮੈਨੂੰ ਪਤਾ ਹੈ ਤੈਨੂੰ ਚੰਗੀ ਲੱਗਦੀ ਹੈ okay ਉੱਥੋਂ ਲਾਹੌਰ ਦਾ ਵਿਊ ਸਭ ਤੋਂ ਸੋਹਣਾ ਹੈ। Oh I see ਇਹਨੂੰ ਕਹਿੰਦੇ ਨਾ ਭਰਾਵਾਂ ਦੀ ਤਾਰਾਂ ਜੁੜਦੀ ਹੈ। that's one of those ਮੈਨੂੰ ਨਾ you're talking about ਰਣਜੀਤ ਸਿੰਘ ਦਾ ਜਿਹੜਾ ਬਿਲਕੁਲ ਆਪਣਾ ਪਰਸਨਲ ਗੁਰਦੁਆਰਾ ਹੈ ਸੋ ਉਸ ਜਗ੍ਹਾ ਤੇ ਅਸੀਂ ਜਾ ਕੇ ਲਾਈਕ you go there ਸ਼ੀਸ਼ ਮਹਿਲ at the top ਨਾ ਲਾਹੌਰ ਮਹਾਰਾਜਾ ਰਣਜੀਤ ਸਿੰਘ ਦਾ ਨਾ ਇੱਕ ਛੋਟਾ ਜਿਹਾ ਜਿੰਨੀ ਸਪੇਸ 'ਚ ਅਸੀਂ ਬੈਠੇ ਹਾਂ ਇੰਨੀ ਸਪੇਸ ਦਾ ਇੱਕ ਗੁਰਦੁਆਰਾ ਹੈ and that's the most beautiful view of Lahore you'll imagine. ਉੱਥੋਂ ਕੀ ਦਿਖਦਾ ਹੈ brother what all do you remember seeing from the top? I think almost all Lahore ਜਿਹੜਾ world city of Lahore ਤੇ ਪੂਰਾ ਹੀ ਵਿਖਦਾ ਆ ਤੇ ਨਾਲੇ ਹੋਰ ਵੀ ਜਿਹੜੇ ਆ ਨਾ ਕਿਲੇ ਦੇ ਨਾਲ ਜਿਹੜੀ ਵੀ ਚੀਜ਼ਾਂ ਤੁਹਾਨੂੰ ਉਹਨਾਂ 360 ਵਿਊ ਉਧਰੋਂ ਵਿਖਦਾ ਆ। ਮੈਨੂੰ ਸਭ ਤੋਂ ਚੰਗਾ ਇਹਦਾ ਲੱਗਿਆ ਕਿ ਉੱਥੋਂ ਇੱਕ ਤੇ ਪੂਰੀ ਜਿਹੜੀ ਬਾਦਸ਼ਾਹੀ ਮਸਜਿਦ ਦਿਖਦੀ ਹੈ ਫਿਰ ਉਹਦੇ ਨਾਲ ਮਹਾਰਾਜਾ ਰਣਜੀਤ ਦੀ ਸਮਾਧ ਦਿਖਦੀ ਹੈ ਤੇ ਨਾਲ ਫਿਰ ਗੁਰਦੁਆਰਾ ਡੇਰਾ ਸਾਹਿਬ ਜਿੱਥੇ ਪੰਜੇ ਵਾਰ ਸ਼ਹੀਦੀ ਹੋਈ ਸੀ ਉਹ ਤਿੰਨੋਂ ਚੀਜ਼ਾਂ ਦਿਖਦੀਆਂ ਤੇ ਪਿੱਛੇ ਜਿਹੜਾ ਓਲਡ ਲਾਹੌਰ ਹੈ ਉਹ ਬਿਲਕੁਲ ਸਾਹਮਣੇ ਦੂਰ ਤੱਕ ਦਿਖਦਾ ਹੈ। ਅਮੇਜ਼ਿੰਗ। Over to you. Other than that ਮੈਨੂੰ ਆਸਿਫ ਜਾਂ ਹਵੇਲੀ that's one of the beautiful antiques in Lahore ਜਿੱਥੇ ਅੱਜ ਕੱਲ I think ਕੁੜੀਆਂ ਦਾ ਕਾਲਜ ਹੈ ਬ੍ਰਦਰ ਉੱਥੇ ਫਾਤਮਾ ਜੀ ਨਾਲ something ਕੁਝ ਇਦਾਂ ਕਾਲਜ ਹੈ ਤੇ ਉਸ ਤੋਂ ਇਲਾਵਾ the other places ਮਹਾਰਾਜਾ ਰਣਜੀਤ ਸਿੰਘ ਦੀ ਸਮਾਧ is also very beautiful and ਕਾਫੀ ਇਦਾਂ ਦੀ ਲਾਹੌਰ ਅੰਦਰੂਨ ਲਾਹੌਰ ਤੇ ਪੂਰਾ ਕਾਫੀ ਹਾਂ ਦਿੱਲੀ ਦਰਵਾਜ਼ੇ ਦੇ ਅੰਦਰ ਇੱਕ ਦੋ ਉਹਨਾਂ ਨੇ WCLA ਨੇ ਦੋ ਰੈਨੋਵੇਟ ਕੀਤੀਆਂ ਗਲੀਆਂ ਅੱਛਾ two streets ਉਹਨਾਂ ਨੇ ਰੈਨੋਵੇਟ ਕੀਤੀਆਂ that are very beautiful and ਫਕੀਰ ਖਾਨ ਮਿਊਜ਼ੀਅਮ ਉਹ ਵੀ ਬਿਊਟੀਫੁਲ ਇੱਕ ਜਗ੍ਹਾ ਇੱਕ ਘਰ ਹੈ ਉਹਦੇ 'ਚ ਮਿਊਜ਼ੀਅਮ ਵੀ ਹੈ ਤੇ ਘਰ ਵੀ ਬੜਾ ਸੋਹਣਾ ਬਣਿਆ ਅੱਜ ਕੱਲ੍ਹ ਉੱਥੇ ਸ਼ੂਟਿੰਗਸ ਵੀ ਹੁੰਦੀਆਂ ਡਰਾਮਾ ਸੀਰੀਜ਼ ਦੀ। ਮੈਨੂੰ ਦੱਸੋ ਕਿ ਮੇਰੇ ਤੋਂ ਤਾਂ ਤੁਸੀਂ ਪੁੱਛ ਲਿਆ ਤੁਹਾਡਾ ਫੇਵਰਿਟ ਪਲੇਸ ਕਿਹੜਾ ਆ ਜਿਹੜਾ ਕਿ ਤੁਹਾਡੇ ਦਿਲ ਧੜਕਦਾ ਹੈ? ਮੈਨੂੰ ਇੱਕ ਤੇ ਪਤਾ ਹੈ ਅਵਾਰੀ ਸ਼ਰੀਫ ਅਵਾਰੀ ਸ਼ਰੀਫ ਹਮੇਸ਼ਾ ਬੋਲਤੇ ਰਹਿੰਦਾ ਜਾ ਕੇ ਠੀਕ ਹੈ ਜਿੱਥੇ ਤੁਹਾਡਾ ਹਰ ਚੀਜ਼ ਧੜਕਦੀ ਹੈ ਉੱਥੇ ਜਾ ਕੇ I know that but other than that historical perspective ਉਹਦੇ ਲਈ ਤੁਹਾਡਾ ਕਿਹੜਾ ਕੋਈ ਫੇਵਰਿਟ ਪਲੇਸ ਹੈ in Lahore? It has to be the place ਜਿਹੜੀ ਮੇਰੀ ਦਾਦੀ ਨਾ ਮੈਂ ਜਦੋਂ ਬਹੁਤ ਛੋਟਾ ਮੇਰੀ ਦਾਦੀ ਇਹ ਗੱਲ ਕਹਿੰਦੀ ਹੁੰਦੀ ਸੀ ਜੋ ਸੁਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਮੈਂ ਨਿਆਣਾ ਜਿਹਾ ਹੁੰਦਾ ਸੀ ਮੈਂ ਕਿਹਾ ਕਿ ਨਾ ਕੋਈ ਛੱਜੂ ਦਾ ਚੁਬਾਰਾ ਤੇ ਨਾ ਮੈਨੂੰ ਪਤਾ ਸੀ ਕਿ ਬਲਖ ਇੱਕ ਸ਼ਹਿਰ ਹੈ ਨਾ ਬੁਖਾਰਾ ਸ਼ਹਿਰ। ਫਿਰ ਹੌਲੀ ਨਹੀਂ ਪਤਾ ਲੱਗਿਆ ਕਿ ਬੁਖਾਰਾ ਵੀ ਸ਼ਹਿਰ ਹੈ ਬਲਖ ਵੀ ਸ਼ਹਿਰ ਹੈ ਤੇ ਫਿਰ ਮੈਂ ਸੋਚਿਆ ਛੱਜੂ ਦਾ ਚੁਬਾਰਾ ਕੀ ਹੈ ਕਿੱਥੇ ਹੈ ਕੀ ਚੀਜ਼ ਹੈ ਫਿਰ ਜਦੋਂ ਪਤਾ ਲੱਗਿਆ ਦੂਜੀ ਵਾਰੀ ਮੈਂ ਲਾਹੌਰ ਗਿਆ ਕਿ ਜੀ ਉਹ ਤੇ ਆਪਣਾ ਮੇਓ ਹਸਪੀਟਲ ਦੇ ਅੰਦਰ ਹੈ ਕਿਤੇ। ਫਿਰ ਅਸੀਂ ਲੱਭਿਆ ਉਹਨੂੰ ਤੇ ਉਹ ਫਿਰ ਜਿਹੜੀ ਦੇਖਣਾ ਉਹ ਜਿਹੜੀ ਗੱਲ ਮੇਰੀ ਦਾਦੀ ਨੇ ਮੈਨੂੰ ਕਹੀ ਸੀ ਕਿ ਜੋ ਸੁਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ ਉਹ ਮਤਲਬ ਰਿਐਲਿਟੀ ਹੋ ਗਈ ਜਦੋਂ ਜਾ ਕੇ ਦੇਖੋ ਛੱਜੂ ਦਾ ਚੁਬਾਰਾ। ਹਾਂਜੀ ਤੇ ਹੁਣ ਉਹ ਕਿਉਂਕਿ ਕਾਫੀ ਸਾਰੀ ਬਿਲਡਿੰਗਾਂ ਬਣ ਗਈਆਂ ਉੱਥੇ ਉਹਦਾ ਇੱਕ ਜਿਹੜਾ ਪੋਰਸ਼ਨ ਬਚਿਆ ਹੋਇਆ ਹੈ ਤੇ ਉੱਥੇ ਹੁਣ ਦੇਖੋ ਜੀ ਬਚਾਉਣ ਦੀ ਬਿਲਡਿੰਗ ਉੱਥੇ ਇੱਕ ਲੇਡੀਜ਼ ਦੀ ਮਸਜਿਦ ਹੈ। ਲੇਡੀਜ਼ ਜਦੋਂ ਆਉਂਦੀ ਲੇਡੀਜ਼ ਨੂੰ ਅਲੱਗ ਜਗ੍ਹਾ ਚਾਹੀਦੀ ਆਪਣਾ ਪ੍ਰੇ ਕਰਨ ਲਈ ਮੁਸਲਮਾਨ ਲੇਡੀਜ਼ ਉੱਥੇ ਆ ਕੇ ਕਰਦੀਆਂ ਤੇ ਉਹ ਮੇਰਾ ਫੇਵਰਟ ਹੋਏਗਾ ਕਿ ਜੋ ਸੁਖ ਛੱਜੂ ਤੇ ਚੁਬਾਰੇ ਉਹ ਬਲਖ ਨਾ ਬੁਖਾਰੇ। ਤੁਸੀਂ ਵੇਖਿਆ ਤੇ ਸੁੱਖ ਕੀ ਸੀ ਕਿ ਉਹ ਤੇ ਜਦੋਂ ਬਜ਼ੁਰਗ ਕਹਿੰਦੇ ਆ ਨਾ ਜਿਹੜੇ ਐਂਸੈਸਟਰਸ often it's not something ਕਿ ਉਹਦੇ 'ਚ ਹਮੇਸ਼ਾ ਸੱਚਾਈ ਹੋਵੇ ਬਟ ਲੇਕਿਨ ਕੁਛ ਨਾ ਕੁਛ ਤੇ ਚੀਜ਼ ਹੁੰਦੀ ਹੈ that's why it's like saying ਤੁਸੀਂ ਵੇਖਿਆ ਤੇ ਕੁਛ ਹੈਗੀ ਸੀ ਸੁੱਖ ਹੋਵੇ ਬ੍ਰਦਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸੁੱਖ ਉੱਥੇ ਹੈ ਹਰ ਇੱਕ ਬੰਦੇ ਦਾ ਆਪਣਾ ਜਿਹੜਾ ਘਰ ਹੈ ਨਾ ਉਹ ਛੱਜੂ ਦਾ ਚੁਬਾਰਾ ਹੈ। ਸੋ ਇਹ ਮਤਲਬ ਹੈ ਗੱਲ ਦਾ ਹਾਂ ਜੋ ਸੁਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ ਜੋ ਸੁਖ ਆਪਣੇ ਘਰ ਹੈ ਨਾ ਉਹ ਕਿਤੇ ਬਾਹਰ ਨਹੀਂ ਹੈ ਬੇਸ਼ੱਕ ਬਲਖ ਚਲਾ ਜਾਏ ਦੇਖੋ ਨਾ ਇਟ ਇਜ਼ ਟਾਕਿੰਗ ਅਬਾਊਟ ਦ ਟਾਈਮ ਜਦੋਂ ਇਹ ਸ਼ਹਿਰ ਮਸ਼ਹੂਰ ਮੰਨੇ ਜਾਂਦੇ ਸੀ
हाँ, they were the tourist spot, they were the Hawaii और अपना दुबई, I got it लोग now. ਜਾਂਦੇ I got it now. ਹਾਂ ਔਰ ਜਿੱਦਾਂ ਕਹਿੰਦਾ ਨਾ ਕਿ we all often say ਨਾ ਇਦਾਂ ਘੁੰਮ ਲਿਆ ਇਦਾਂ ਕਰ ਲਿਆ, ਹੁਣ ਘਰ ਚਲੀਏ, ਲੇਕਿਨ ਘਰ 'ਚ ਜਿਹੜਾ ਘਰ ਸੁੱਖ ਹੈ ਵਰਗੀ ਨਾ ਕੋਈ ਕਿੱਥੇ ਨਹੀਂ ਹਾਂ ਆ। ਉਹੀ ਹੈ ਬਾਤ ਏਦਾਂ ਜਿਹੜਾ ਨਾ ਮਾਡਰਨ ਤੁਹਾਨੂੰ ਮੈਂ ਦੱਸਦਾ ਕਿ ਜਿਹੜਾ ਸੁੱਖ ਘਰ 'ਚ ਹੈ ਨਾ ਉਹ ਪੈਰਿਸ ਜਾ ਕੇ ਵੀ ਨਹੀਂ ਹੈ। ਸਹੀ exactly. Yeah. That's what it would be today. ਠੀਕ So ਹੈ yeah, I so agree. yeah. Then moving onwards ਕਿ ਜਿਹੜਾ ਲਾਹੌਰ ਦਾ ਮਿਊਜ਼ਿਕ ਹੈ, what's your opinion on that? ਬਾਏ ਦ ਵੇ ਮੇਰੀ ਚਾਹ ਨਾ ਠੰਡੀ ਹੋ ਗਈ ਹੈ ਬਿਲਕੁਲ। ਅੱਜ ਪਹਿਲੀ ਵਾਰ ਮੈਨੂੰ ਪਤਾ ਲੱਗਿਆ ਠੰਡੀ ਚਾਹ ਵੀ ਕਦੀ ਕਦੀ ਸਵਾਦ ਦੇ ਦਿੰਦੀ ਹੈ, ਬਿਕਾਜ਼ ਇਹਦੇ 'ਚ ਕਾਫੀ ਚੀਜ਼ਾਂ ਪਾਈਆਂ ਸੀ ਮੈਂ, ਇਲਾਇਚੀ ਇਹ ਉਹ ਜਿਹੜੇ ਵੀ ਚੀਜ਼ਾਂ ਘਰ 'ਚ ਪਈਆਂ ਸੀ ਨਾ ਉਹ ਮੈਂ ਪਾਤੀਆਂ ਸੀ, ਸੋ ਠੰਡੀ ਚਾਹ ਵੀ ਅੱਜ ਸਵਾਦ ਲੱਗ ਰਹੀ ਹੈ। ਵੈਰੀ ਨਾਈਸ ਵੈਰੀ ਨਾਈਸ। ਤੇ ਮੈਂ ਤੇਰਾ ਸਵਾਲ ਭੁੱਲ ਗਿਆ, ਹੁਣ ਸਵਾਲ ਦੁਬਾਰਾ ਬੋਲ। ਮਿਊਜ਼ਿਕ, ਓ ਵਾਓ ਮਿਊਜ਼ਿਕ, ਵਾਓ ਮਾਈਕ ਟੈਸਟ 1 2 3 ਵਾਓ। ਯਾਰ ਮਿਊਜ਼ਿਕ ਤੇ ਦੇਖ ਨਾ, ਲਾਹੌਰ ਦੀ ਜਿਹੜੀ ਹਿਸਟਰੀ ਹੈ ਉਹ ਮਿਊਜ਼ਿਕ ਨਾਲ ਇੰਨੀ ਜੁੜੀ ਹੋਈ ਹੈ ਫਰੋਮ ਦ ਟਾਈਮਸ ਆਫ ਸ਼ਾਹ ਹੁਸੈਨ ਐਂਡ ਬਿਫੋਰ। What was the time of Shah Hussain? ਅਸੀਂ ਯਾਰ ਘੱਟ ਤੋਂ ਘੱਟ 400 ਸਾਲ ਪਹਿਲੇ ਦੀ ਗੱਲਾਂ ਕਰ ਰਹੇ ਹਾਂ। Okay. ਠੀਕ So ਹੈ ਨਾ, it's 15th century. ਜਿਹੜਾ ਜੋ ਮਿਊਜ਼ਿਕ ਲਾਹੌਰ ਦਾ ਹੈ ਨਾ ਉਹ ਸਾਰਾ ਸੈਂਟਰ ਕਰਦਾ ਪ੍ਰਾਇਮਰਲੀ ਅਰਾਊਂਡ ਸੂਫੀ ਪੰਜਾਬੀ ਮਿਊਜ਼ਿਕ, ਸਾਰਾ ਜਿਹੜਾ ਹੈ। ਸੋ ਲਾਹੌਰ ਦੇ ਜਿਹੜੇ ਮਿਊਜ਼ਿਕ ਦਾ ਦਿਲ ਹੈ ਨਾ ਉਹ ਪੰਜਾਬੀ ਫੋਕ ਨਾਲ ਮਿਲਿਆ ਮੇਰੇ ਹਿਸਾਬ ਨਾਲ। ਵਾਟ ਆਈ ਫਾਈਂਡ ਇੰਟਰਸਟਿੰਗ ਇਜ਼ ਕਿ ਮੈਂ ਜਦੋਂ ਗਿਆ ਤੇ ਮੈਂ ਸੋਚਿਆ ਸੀ ਪਹਿਲੀ ਵਾਰੀ ਲੈਂਦੇ ਪੰਜਾਬ ਤੇ ਲਾਹੌਰ, ਮੈਂ ਸੋਚਿਆ ਜਿਵੇਂ ਚੜ੍ਹਦੇ ਪੰਜਾਬ ਵਿੱਚ ਨਾ ਫੋਕ ਮਿਊਜ਼ਿਕ ਖਤਮ ਹੋ ਗਿਆ, ਕਲਾਸੀਕਲ ਮਿਊਜ਼ਿਕ ਹੈਗਾ, ਉਹ ਬਾਲੀਵੁੱਡ ਠੂਠਾਂ ਵਾਲਾ ਮਿਊਜ਼ਿਕ ਕਰਨ ਵਾਲਾ ਜਿਹੜਾ ਹੈ ਨਾ ਉਹ ਵੀ ਹੈਗਾ, ਲੇਕਿਨ ਜਿਹਨੂੰ ਕਹਿੰਦੇ ਨਾ ਸੋਲਫੁਲ ਪੰਜਾਬੀ ਮਿਊਜ਼ਿਕ ਉਹ ਬਹੁਤ ਘੱਟ ਗਿਆ। ਤੁੜਕ ਤੁੜਕ ਤੋਂ ਹੈ ਉਹ ਹੋ ਗਿਆ ਬਸ, ਤੂੰ ਤੱਕ ਤੂਤੀਆਂ, ਬਸ ਉਹ ਜਿਹੜਾ ਹੈ ਉਹ ਬਚਿਆ। ਲੇਕਿਨ ਜੋ ਸੋਲਫੁਲ ਪੰਜਾਬੀ ਸੂਫੀ ਮਿਊਜ਼ਿਕ ਹੈ ਉਹ ਆਈ ਫਾਊਂਡ ਕਿ ਲਾਹੌਰ ਐਕਚੁਅਲੀ ਪੂਰੇ ਲੈਂਦੇ ਪੰਜਾਬ ਜਾਂ ਪਿੰਡਾਂ 'ਚ ਵੀ ਹੈ, ਲੇਕਿਨ ਲਾਹੌਰ ਵਿੱਚ ਉਹ ਪਰਟੀਕੂਲਰਲੀ ਅਪਰੀਸ਼ੀਏਟ ਹੁੰਦਾ ਹੈ। ਇੱਕ ਜਗ੍ਹਾ ਜਿਹੜੀ ਮੈਨੂੰ ਚੰਗੀ ਲੱਗੀ ਵੇਅਰ ਦੈਟ ਇਜ਼ ਪ੍ਰੋਮੋਟਡ ਅ ਲੋਟ ਇਜ਼ ਇੱਕ ਤੇ ਅਲਹਮਰਾ ਹੈਗਾ, ਜਿਹੜਾ ਅਵਾਰੀ ਹੋਟਲ ਦੇ ਨਾਲ ਹੈ, ਅਲਹਮਰਾ ਕਲਚਰਲ ਸੈਂਟਰ। ਉੱਥੇ ਇੰਨੇ ਪ੍ਰੋਗਰਾਮ ਦੇ ਬਿਨ ਟੌਪ ਕਲਾਸ। ਪਿਛਲੀ ਵਾਰ ਤੁਹਾਨੂੰ ਯਾਦ ਹੈ ਕਿਹੜੀ ਆਲ ਪਾਕਿਸਤਾਨ ਮੂਸੀਕੀ ਕਾਨਫਰੰਸ ਯਾਦ ਹੈ ਹੋਈ ਸੀ, ਉੱਥੇ ਆਪਾਂ ਗਏ ਸੀ। ਪੰਜਾਬੀ ਮਿਊਜ਼ਿਕ ਸੁਣ ਕੇ ਆਈ ਵਾਸ ਸਰਪ੍ਰਾਈਜ਼ਡ ਕਿ ਵੀ ਇਟ ਇਜ਼ ਵੈਰੀ ਜ਼ਮੀਨ ਵੈਰੀ ਅਰਥੀ ਹੈ, ਇਹ ਨਹੀਂ ਕਿਸੇ ਪੜ੍ਹੇ ਲੋਕਾਂ ਲਈ ਹੈ। ਅੱਛਾ, ਹਰ ਇੱਕ ਘਰ ਵਿੱਚ ਮਹਿਫਿਲ ਲੱਗ ਰਹੀ ਹੈ। ਅੱਛਾ, ਇੰਨੇ ਕੈਫੇ ਹੈਗੇ ਆ ਉੱਥੇ, ਪਰ ਇੱਕ ਦਿਨ ਵਿੱਚ ਕੋਈ 20-25 ਕੈਫੇ ਹੈ ਲਾਹੌਰ ਵਿੱਚ, ਰਾਈਟ? ਚਾਏ ਕਵਾਲੀ, ਚਾਏ ਹੁਜਰਾ, ਤੇ ਜਿੱਥੇ ਮਰਜ਼ੀ ਚਲੇ ਜਾਓ। That's the beauty of Lahore. That's ਐਂਡ ਮੈਨ ਐਂਡ ਵੂਮਨ, ਬੰਦੇ ਜਨਾਨੀਆਂ ਇਕੱਠੇ ਬਹਿ ਕੇ ਸੁਣ ਰਹੇ ਹੈ। ਹਾਂਜੀ, ਮਤਲਬ ਮੈਨੂੰ ਲੱਗਦਾ ਕਿ ਲਾਹੌਰ ਦਾ ਮਿਊਜ਼ਿਕ ਲਾਹੌਰ ਤੋਂ ਅਲੱਗ ਉਹਦੀ ਜਾਨ ਹੈ। ਤੇ ਮੈਂ ਨਾ ਕੱਲ੍ਹ ਜਾਂ ਪਰਸੋਂ ਕਿਤੇ ਫੇਸਬੁੱਕ ਤੇ ਮੈਨੂੰ ਇੱਕ ਮੈਸੇਜ ਆਇਆ, ਕਹਿੰਦੇ ਹੈ ਕਿ ਆਰਟ ਵਰਕ ਹੈ ਨਾ, paintings and others, they fill in space. Yeah. But ਕਹਿੰਦੇ music fills in time. Wow. ਹੁਣ ਤੂੰ ਮਿਊਜ਼ੀਸ਼ੀਅਨ ਹੈ, ਤੂੰ ਗਾਉਂਦਾ ਵੀ ਹੈ, ਤੈਨੂੰ ਸ਼ੌਕ ਵੀ ਹੈ, ਤੂੰ ਸਿੱਖਦਾ ਵੀ ਹੈ, ਤੇਰਾ ਕੀ ਓਪੀਨੀਅਨ ਹੈ ਅਬਾਊਟ ਮਿਊਜ਼ਿਕ ਆਫ ਲਾਹੌਰ, ਪਰਟੀਕੂਲਰਲੀ ਤੇਰੇ ਜਿਹੜੀ ਵੀ, ਕਿਉਂਕਿ ਨਾ ਮੈਨੂੰ ਦੀ ਮਿਊਜ਼ਿਕ ਮੈਂ ਮਿਊਜ਼ਿਕ ਫੀਲ ਕਰ ਸਕਦਾ, ਓਕੇ, ਬਟ ਮਿਊਜ਼ਿਕ ਨੂੰ ਸਮਝਣਾ ਇਜ਼ ਬਿਯੋਂਡ ਮੀ। ਤੇਰੇ 'ਚ ਯੂਨੀਕ ਕੁਆਲਿਟੀ ਹੈ ਕਿ ਤੂੰ ਮਿਊਜ਼ਿਕ ਫੀਲ ਵੀ ਕਰ ਸਕਦਾ ਹੈ ਤੇ ਤੂੰ ਮਿਊਜ਼ਿਕ ਸਮਝਦਾ ਵੀ ਹੈ। ਸੋ ਟਾਕਿੰਗ ਔਨ ਦ ਮਿਊਜ਼ਿਕ ਆਫ ਲਾਹੌਰ, ਜਿਹੜਾ ਹੈ ਕਿ ਆਈ ਵਾਸ ਫੋਰਚੂਨੇਟ ਇਨਫ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਆਲ ਪਾਕਿਸਤਾਨ ਮਿਊਜ਼ਿਕ ਕਾਨਫਰੰਸ ਦੀ, ਤੇ ਇਟ ਹੈਜ਼ ਇਟਸ ਵੈਰੀ ਵਾਸਟ ਹਿਸਟਰੀ ਆਫ 1947 ਤੋਂ ਹੁਣ ਤੱਕ 2024 ਤੱਕ ਚੱਲਦੀ ਹੈ, 23rd ਤੱਕ ਜਿਹੜੀ ਲਾਸਟ ਅਟੈਂਡ ਕੀਤੀ ਮੈਂ, ਤੇ ਉਦੋਂ ਤੱਕ ਚੱਲਦੀ ਆ ਰਹੀ ਹੈ। ਸੋ ਇਹ ਸੀ ਕਿ ਉਹਦੇ ਵਿੱਚ ਪਹਿਲੀ ਵਾਰੀ ਕੀਰਤਨ ਜਿਹੜਾ ਕਿ ਵਿਚ ਇਜ਼ ਲਾਈਕ ਇਨ ਸਿੱਖ ਫੇਥ ਇਟਸ ਲਾਈਕ ਵਰਸ਼ਿਪਿੰਗ ਗੋਡ ਵਿਦ ਦ ਮਿਊਜ਼ਿਕ, ਜਿਹੜਾ ਨਾ ਇੰਡੀਅਨ ਕਲਾਸਿਕਲ ਰਾਗਸ ਐਂਡ ਈਚ ਐਂਡ ਐਵਰੀਥਿੰਗ, ਸਿੱਖ ਵੇ ਆਫ ਵਰਸ਼ਿਪਿੰਗ ਗੋਡ ਇਨ ਟਰਮਸ ਆਫ ਮਿਊਜ਼ਿਕ। ਤੇ ਉਹ ਕੀਰਤਨ ਪਹਿਲੀ ਵਾਰੀ ਉੱਥੇ ਹੋਇਆ, ਦੈਨ ਮੈਨੂੰ ਮੌਕਾ ਉਹਨਾਂ ਨੇ ਦਿੱਤਾ, ਦੈਨ ਆਈ ਪਰਫਾਰਮਡ ਇਟ, ਐਂਡ ਇਫ ਯੂ ਕੈਨ ਰਿਮੈਂਬਰ ਵੀ ਵਰ ਟੂਗੈਦਰ, ਆਈ ਗੈਸ ਵੀ ਵੈਂਟ ਟੂਗੈਦਰ ਉੱਥੇ, ਤੇ there was another show happening ਜਿੱਥੇ ਅਸੀਂ ਜਾਣਾ ਸੀ, the colony somewhere. Yeah, so we went there and they, because we didn't have pass or something, we were willing to buy there, lekin it was house pack,
ਤੇ ਉੱਥੇ ਲੋਕੀ ਖੜੇ ਸੀ ਉਹਨਾਂ ਨੇ ਕਿਹਾ ਕਿ ਇਟ ਇਜ਼ ਹੌਲ ਸਪੈਕ ਐਂਡ ਤੁਸੀਂ ਜਾਓ Yeah. then we had like 10 other backup options there Exactly. ਇੱਥੇ ਜਾਈਏ, ਇੱਥੇ ਜਾਈਏ, ਇੱਥੇ ਜਾਈਏ, ਇੱਥੇ yeah ਜਾਈਏ. 10 other backup options either we go to all Pakistan music conference the colony Yeah. or ਇੱਕ ਦੋ ਹੋਰ ਜਗ੍ਹਾ ਸੀਗੀ and you told ਜਿੱਦਾਂ ਕਿ Yeah. ਚਾਏ ਹੁਜਰਾ ਚਾਏ ਕਵਾਲੀ ਇਹ ਉਹ so whenever in Lahore you are there if you like to listen to music you have got more than Many at options, least exactly. more than 10 options you have ਬਿਲਕੁਲ at least and every day ਨਾ ਕਿ ਇੱਕ ਕੋਈ ਬਸੰਤ ਪੰਚਮੀ ਚੱਲ ਰਹੀ ਹੈ ਕੋਈ ਫੈਸਟੀਵਲ ਚੱਲ ਰਿਹਾ ਨਹੀਂ you will have more than 10 options every day ਮੈਨੂੰ ਯਾਦ ਹੈ ਬ੍ਰਦਰ, ਜਦੋਂ ਯਾਦ ਹੈ ਇੱਕ ਵਾਰੀ ਮੈਂ ਲਾਹੌਰ ਤੋਂ ਕ੍ਰਾਸ ਕਰਨਾ ਸੀ ਅਗਲੇ ਦਿਨ ਤੇ ਸਾਨੂੰ ਪਤਾ ਲੱਗਿਆ ਕਿ ਫਰਹੀਨ ਜਾਫਰੀ ਕੀ ਨਾਂ ਸੀ ਉਹਦਾ yeah ਫਰਹੀਨ ਜਾਫਰੀ ਮਹਿਫਿਲ ਛੋਟੀ ਮਹਿਫਿਲ 'ਚ ਗਾ ਰਹੀ ਹੈ ਤੇ ਅਸੀਂ ਵੀ crashed that place ਅੱਛਾ ਜੀ ਹਾਊਸਫੁੱਲ ਸੀ ਤੇ ਉੱਥੇ ਤੁਹਾਨੂੰ ਪਤਾ ਹੈ ਕਿ ਇਨ ਲਾਹੌਰ ਐਂਡ ਪਾਕਿਸਤਾਨ ਟਰਬਨ ਫੈਕਟਰ so let's go back to that initial thing ke common Sikh in Lahore is like a celebrity ਕਮਰੇ ਸੀ ਤੇ ਬੈਠਣ ਜਗ੍ਹਾ ਬਹੁਤ ਥੋੜੀ ਭਰਿਆ ਪਿਆ ਸੀ ਤੇ ਦੇਸੜ ਅੰਦਰ ਕੋਈ ਜਗ੍ਹਾ ਨਹੀਂ ਹੈ ਅਸੀਂ ਕਿ ਜਗ੍ਹਾ ਬਣਾ ਲਾਂਗੇ ਤੇ ਮਨ ਅਸੀਂ ਗਏ ਸਾਨੂੰ ਇਹਨਾਂ ਕੁਝ ਲੋਕੀ ਉੱਠ ਕੇ ਉੱਪਰ ਚਲੇ ਗਏ ਥੱਲੇ ਬੈਠੇ ਰਹੇ yeah we were four people ਇੱਕ ਬੰਦੇ ਲਈ ਜਗ੍ਹਾ ਤੇ ਚਲੋ ਨਹੀਂ four more than four I guess ਜ਼ਿਆਦਾ ਸੀ yeah five we were five people ਇੱਕ ਬੰਦੇ ਨੂੰ ਚਲੋ ਬੰਦਾ ਵਾੜ ਦਿੰਦਾ ਹੈ ਨਹੀਂ we they accommodate 5 people in that small space ਤੇ ਨਾ ਫਿਰ ਮੈਂ ਫਰਹੀਨ ਜਾਫਰੀ ਨੂੰ ਕਿਹਾ ਕਿ ਵੀ ਮੈਂ ਇਸ ਤਰ੍ਹਾਂ ਕੱਲ ਜਾ ਰਿਹਾ ਵਾਗਾ ਤੋਂ ਕ੍ਰਾਸ ਕਰਕੇ ਟੂ ਚੜ੍ਹਦਾ ਪੰਜਾਬ ਤੇ ਅਗਰ ਤੈਨੂੰ ਯਾਦ ਹੈ ਕਿਹੜਾ ਉਹਨੇ ਗਾਣਾ ਦੋ ਲਾਈਨਾਂ ਸੁਣਾ ਦੇਗਾ ਉਹਦੀ या आज जाने की जिद ना करो ਸੁਣਾ ਦੇ yeah okay so yeah ਪ੍ਰਕਾਸ਼ is not as pretty as ਫਰਹੀਨ ਜਾਫਰੀ ਲੇਕਿਨ ਇਹਦੀ ਜਿਹੜੀ ਆਵਾਜ਼ ਹੈ is as pretty as hers so let me just play Tanpura ਥੋੜਾ ਜਿਹਾ ਨਾ ਜਿੰਨੀ ਦੇਰ ਜੀ ਪ੍ਰਕਾਸ਼ ਤਾਨਪੁਰਾ ਤਿਆਰ ਕਰ ਰਿਹਾ ਹੈ ਇਹ ਜੀ ਫਰਹੀਨ ਜਾਫਰੀ is a very well known ਸਿੰਗਰ ਇਨ ਪਾਕਿਸਤਾਨ ਤੇ ਬਹੁਤ ਸੋਹਣਾ ਪੰਜਾਬੀ ਗਾਣੇ ਗਾਉਂਦੀ ਹੈ ਤੇ ਉਰਦੂ ਦੇ ਵੀ ਗਾਉਂਦੀ ਹੈ ਸੂਫੀ ਕਲਾਮ ਤੇ ਇਹ ਜਿਹੜਾ ਉਸ ਦਿਨ ਉਹਨੇ ਗਾਇਆ ਸੀ ਮੇਰੇ ਲਈ ਕਿਉਂਕਿ ਅਗਲੇ ਦਿਨ ਮੈਂ ਜਾ ਰਿਹਾ ਸੀ ਟੂ ਵਾਗਾ ਕ੍ਰਾਸ ਕਰਕੇ ਤੇ ਉਹਨੇ ਰਾਤ ਨੂੰ ਸਪੈਸ਼ਲੀ ਇਹ ਗਾਇਆ ਤੇ ਪ੍ਰਕਾਸ਼ ਵਿਲ ਸਿੰਗ ਇਟ ਨਾਓ ਤੇ ਪਿੱਛੇ ਜੀ ਆਪਣਾ ਤਾਨਪੁਰਾ ਲਾ ਰਿਹਾ आज जाने की जिद ना करो हाय मर जाएंगे हम तो लुट जाएंगे ऐसी बातें किया ना करो आज जाने की जिद ना करो तुम ही सोचो जरा यूं न रोके तुम्हें जान जाती है जब उठ के जाते हो तुम पामर गर निर गम पम गर निर सा तुम ही सोचो जरा यूं न रोके तुम्हें जान जाती है जब उठ के जाते हो तुमको अपनी कसम जाने जा बात इतनी मेरी मान लो ओ आज जाने की जिद ना करो थैंक यू so मेरा आज बिल्कुल भी मूड नहीं सी गान था but any somehow you did it ਸਾਡਾ ਇਹ ਪਲਾਨ ਹੈ ਕਿ we don't plan this program in advance right ਕਦੋਂ ਗਾਣਾ ਹੈ ਕੀ ਗਾਣਾ ਹੈ
No planning, it's all open in the air. But it was, I was clear in my mind कि podcast should be podcast. There Bilkul. would be no singing in it, Yeah. but you somehow know how to get things done. ਅੱਛਾ Yeah. brother, ਇਹ ਦੱਸ ਮੈਨੂੰ ਕਿ talking about goodbyes in Lahore, Yeah. ਤੂੰ ਹੁਣੇ recently ਲਾਹੌਰ ਤੋਂ ਆਏ ਹੈ to America, ਤੇ ਤੇਰੀ ਇੱਕ ਪਾਰਟੀ ਹੋਈ ਸੀ for your graduation of FC college and a goodbye party going to America party. ਹਾਂ, how was that feeling for you ਕਿ ਯਾਰ ਤੂੰ ਦੇਖੋ ਤੂੰ ਉੱਥੇ 4-5 ਸਾਲ ਰਿਹਾ ਲਾਹੌਰ, ਐਂਡ ਜਿਹੜੀ ਜਗ੍ਹਾ ਤੂੰ ਇੰਨੀ ਦੇਰ ਰਿਹਾ ਹੋਵੇਂ ਉਹਨੂੰ ਛੱਡਣਾ, ਦੋਸਤਾਂ ਨੂੰ ਛੱਡਣਾ, what does it feel like ਲਾਹੌਰ ਨੂੰ ਛੱਡਣਾ? is always said कि ना goodbyes are hard. ठीक है, किड़ा भी होवे, it's for like 1 month, 2 months, 3 months. ਜਿੱਥੇ ਵੀ like this place ਤੇ my 5 nurturing years ਜਿਹਨੂੰ ਕਹਿੰਦੇ ਆ, I'm be living there for like 5 more than 5 years ਮੈਨੂੰ ਹੋ ਗਏ ਸੀ ਉੱਥੇ. So it was mixed feeling I would say, because ਮੈਨੂੰ excitement ਵੀ ਸੀ ਅਮਰੀਕਾ ਆਉਣ ਦੀ, ਥੋੜੀ ਬਹੁਤੀ, ਜ਼ਿਆਦਾ ਨਹੀਂ. ਉਹ ਮੈਂ ਸਮਝਦਾ the excitement part, but what is it that you felt you were leaving behind ਜਿਹੜੀ ਚੀਜ਼ ਤੇਰੇ ਨਾਲ ਨਹੀਂ ਜਾ ਸਕਦੀ? So here's the thing, ਮੇਰੀ ਜਿਹੜੀ ਹੈ ਨਾ, to looking towards a life is something different. ਕਿ ਇੱਕ ਤੇ ਹੁੰਦਾ ਆ ਵਿਛੋੜਾ ਜਾਂ ਉਹਨੂੰ goodbyes are hard, ਉਹ ਤੇ ਹੈ ਚੀਜ਼, ਲੇਕਿਨ I'm planning ਕਿ ਮੈਂ ਉਸ ਜਗ੍ਹਾ ਨੂੰ ਛੱਡ ਨਹੀਂ ਰਿਹਾ ਲਾਹੌਰ ਨੂੰ. I'm going towards somewhere ਜਿੱਥੇ ਮੈਂ more prepared ਹੋ ਕੇ then I'll go back to Lahore and execute my things or my thinking towards Lahore. So it's like this. ਲੇਕਿਨ ਮਤਲਬ ਲਾਹੌਰ ਤੇਰੇ ਨਾਲ ਆਇਆ, ਤੇਰਾ ਮਤਲਬ ਹੈ ਇੱਥੇ ਅਮਰੀਕਾ? Exactly. ਤੇ ਨਾਲੇ ਮੇਰਾ ਜਿਹੜਾ ਕਹਿਣ ਦਾ ਮਕਸਦ ਇਹ ਸੀਗਾ ਕਿ ਲਾਹੌਰ ਚ so there are so many things that Lahore happening, suppose music, history ਦੇ ਕੰਮ ਕਰਨਾ, ਇਹ ਚੀਜ਼ ਆਇਆ, ਉਹ ਚੀਜ਼ ਆਇਆ, ਦੋਸਤੀਆਂ, ਮੈਂ ਇੱਥੇ I have came for like ਮੈਂ ਸੋਚ ਰਿਹਾ ਕਿ ਇੱਥੇ ਮੈਂ ਕੋਈ ਪੀਰੀਅਡ ਹੈ ਅੱਗੇ ਆ ਰਿਹਾ, like I'm unable to define the feeling, ਲੇਕਿਨ ਕੁਝ ਚੀਜ਼ ਇੱਥੇ ਮੈਂ ਸਿੱਖਣ ਆ ਰਿਹਾ, then ultimately I'll go back to Lahore and execute those things. Very nice. That's my very nice. ਦੇਖ ਵੀ ਮੈਂ ਵੀ ਪਹਿਲੀ ਵਾਰੀ ਆਇਆ, ਦਿੱਲੀ ਤੋਂ ਆਇਆ, you know, I had similar things ਕਿ ਵੀ and there are many ways to contribute. ਜ਼ਰੂਰੀ ਨਹੀਂ ਕਿ ਵਾਪਸ ਜਾ ਕੇ contribute ਕਰਨਾ ਹੈ. You can contribute to Lahore, to Pakistan, to your country while living here also. ਠੀਕ ਹੈ ਨਾ? But the question, ਸਮਝ ਗਿਆ ਕਿ ਨਾ, ਉਹ ਕਹਿ ਰਿਹਾ ਕਿ ਲਾਹੌਰ, it seems ਕਿ part of ਲਾਹੌਰ ਇਹਦੇ ਨਾਲ ਆ ਗਿਆ ਹੈ. ਮੇਰਾ exactly opposite ਹੈ. ਮੇਰਾ ਥੋੜਾ ਦਿਲ ਉੱਥੇ ਰਹਿ ਗਿਆ ਲਾਹੌਰ ਦੇ ਅੰਦਰ, ਤੇ ਉਹ ਕਹਿੰਦੇ ਨੇ ਇਹ ਜੋ ਲਾਹੌਰ ਸੇ ਮੁਹੱਬਤ ਹੈ ਇਹ ਕਿਸੇ और से ਮੁਹੱਬਤ ਹੈ, ਉਹ ਵਾਲੀ ਗੱਲ ਹੈ. ਕਿੰਨੇ ਦਿਲ ਰਹਿ ਗਿਆ? ਮੇਰੇ ਤੇ ਕਾਫੀ ਦਿਲ ਰਹਿ ਗਿਆ ਉੱਥੇ. ਨਹੀਂ ਤੂੰ ਤਾਂ ਲਾਹੌਰ ਨੂੰ ਨਾਲ ਲੈ ਆਇਆ ਨਾ, ਤੂੰ ਕੀ ਹੈ, ਤੂੰ ਤਾਂ ਲਾਹੌਰ ਨਾਲ ਲੈ ਆਇਆ, ਮੇਰਾ ਦਿਲ ਉੱਥੇ ਹੈ. ਅੱਛਾ, ਮੇਰਾ ਕੋਈ 25% ਦਿਲ ਉੱਥੇ ਹੀ ਹੈ. ਰਾਈਟ, ਮੇਰੇ ਕਾਫੀ ਦਿਲ ਪਾਕਿਸਤਾਨ ਲਾਹੌਰ ਚ ਰਹਿ ਗਏ. ਤੇ ਅੱਛਾ, ਤੂੰ ਮਿਸ ਕੀ ਕਰਦਾ ਹੈ? what do you miss? Are there people, do you miss the place, do you miss people, what do you miss? many things places, ਜਿੱਦਾਂ we told ਕਿ ਉੱਥੇ ਨਾ you have 10 places to go and listen to music. ਠੀਕ ਹੈ, ਇੱਥੇ ਤੇ ਆ ਕੇ ਇੱਕੋ ਹੀ ਪਲੇਸ ਹੁੰਦੀ ਹੈ, YouTube. ਅਗਰ ਇੱਥੇ ਕੋਈ ਸ਼ੋਅ ਹੋ ਵੀ ਗਿਆ ਮਿਊਜ਼ਿਕ ਦਾ, that ਉਹ 6 ਮਹੀਨੇ ਬਾਅਦ ਕਿਤੇ ਹੋਏਗਾ ਜਾ ਕੇ, that would be once in a while at some place, or you don't have options, you have only one option, ਜਾਓ ਜਾਂ ਨਾ ਜਾਓ. So those things, places, my friends obviously, and the place I lived there for like 5 years ਜਿੱਥੇ ਮੈਂ ਰਿਹਾ ਸੀ, that was ਮਹਾਰਾਜਾ ਰਣਜੀਤ ਸਿੰਘ ਸਮਾਧ, ਉੱਥੇ ਜਾ ਕੇ ਮੈਂ ਹੋਸਟਲ ਚ ਰਿਹਾ ਸੀ ਮੈਂ, ਗੁਰਦੁਆਰਾ ਸਾਹਿਬ ਦੇ ਰੂਮ ਚ. ਉਹ ਚੀਜ਼ਾਂ ਕਾਫੀ ਮੇਰੇ ਫਰੈਂਡਸ, those are like lifelong friends ਹੁੰਦੇ ਆ, ਉਹ ਚੀਜ਼ਾਂ ਮਿਸ ਕਰਦੇ ਆ. obviously my family. ਠੀਕ, ਬਿਲਕੁਲ. yeah, so ਹੁਣ very interestingly ਨਾ, ਫਕੀਰ ਸਾਹਿਬ, ਫਕੀਰ ਇਜਾਜ਼ੁਦੀਨ, ਉਹਨਾਂ ਦੀ ਬੁੱਕ ਹੈ ਲਾਹੌਰੀ ਕਲੈਕਟਡ. ਠੀਕ ਹੈ, ਉਹਨਾਂ ਨੇ ਲਿਖੀ ਹੈ. ਇੰਟਰਸਟਿੰਗਲੀ ਨਾ, I would like your opinion on this, ਕਿ ਹਮੇਸ਼ਾ ਜਿੱਦਾਂ ਹੁੰਦਾ ਨਾ ਕਿ ਬ੍ਰਿਟਿਸ਼ ਪੀਪਲ ਆਏ ਆ ਲਾਹੌਰ ਚ ਆ ਕੇ, ਉਹਨਾਂ ਨੇ ਕਾਫੀ ਰੋਡਸ ਜਿਹੜੇ ਆ ਨਾ ਉਹਨਾਂ ਦੇ ਨਾਂ ਆਪਣੇ ਨਾਂ ਤੋਂ ਰੱਖ ਦਿੱਤੇ. ਠੀਕ ਹੈ, ਦੈਨ ਮੁਗਲਸ ਨੇ ਵੀ ਇੱਦਾਂ ਕੀਤਾ ਹੋਣਾ. ਦੈਨ ਆਫਟਰ ਦਾ ਪਾਰਟੀਸ਼ਨ ਜਿਹੜਾ ਹੈ ਨਾ ਲਾਹੌਰ ਚ, ਕਾਫੀ ਹੁਣ ਫਕੀਰ ਸਾਹਿਬ ਨੇ ਕੰਪਾਈਲ ਕੀਤਾ ਹੈ ਕਿ
in September 1981 ਜਿਹੜਾ ਕਿ ਨਾ ਲਾਹੌਰ ਦੇ ਕਾਫੀ ਰੋਡਸ ਤੇ ਜਿਹੜੇ ਆ ਨਾ ਮਿਊਨਿਸਪਲ ਕਾਰਪੋਰੇਸ਼ਨ ਨੇ ਨੇਮ ਮੋਡੀਫਾਈ ਕੀਤੇ which includes very famous Mall Road to Shara Qade Azam and ਮੈਨੂੰ ਨਾ interestingly like Mall Road ਹੱਲੇ ਵੀ ਉੱਥੇ Mall Road ਹੀ ਹੈ Shara Qade Azam ਕੋਈ ਨਹੀਂ ਕਹਿੰਦਾ ਲੇਕਿਨ ਮੈਪਸ ਓਰੀਜਨਲ ਚੀਜ਼ਾਂ ਫੋਲੋ ਕਰਦਾ ਨਾ ਉਹਦੇ Mall Road ਵੀ ਹੈ ਤੇ Shara Qade Azam ਚੌਕ ਵੀ ਲਿਖਿਆ ਹੁੰਦਾ मैंने कहा ते मॉल रोड है Shara Qade Azam क्यों लिखे है ये सड़क किथे है ਇਹ ਮੈਨੂੰ ਪਤਾ ਹੀ ਨਹੀਂ ਸੀ ਨਾ then now ਜਦੋਂ ਮੈਂ ਕੁਝ ਰੀਡ ਕਰਨਾ ਸਟਾਰਟ ਕੀਤਾ ਮੈਨੂੰ ਪਤਾ ਲੱਗਿਆ ਕਿ Shara Qade Azam ਕਿਉਂ ਕਿਹਾ ਜਾਂਦਾ then there is famous like ਉੱਥੇ ਫਿਰੋਜ਼ਪੁਰ ਰੋਡ ਹੈ ਉਹਨੂੰ ਸ਼ਰਾਏ ਰੂਮੀ ਕਹਾ ਜਾਂਦਾ you never know right and ਕਾਫੀ ਇਦਾਂ ਦੀ ਚੀਜ਼ਾਂ ਹੈ ਜਿੱਦਾਂ ਟੈਂਪਲ ਰੋਡ ਹੈ ਟੈਂਪਲ ਰੋਡ ਨੂੰ ਹਾਮਦ ਨਿਆਜ਼ੀ ਰੋਡ ਪਰ ਉੱਥੇ ਹਜੇ ਵੀ ਟੈਂਪਲ ਰੋਡ ਤੇ there is one ਗੁਰਦੁਆਰਾ as well ਬਿਲਕੁਲ ਉੱਥੇ ਉਹਨੂੰ ਹਜੇ ਵੀ ਟੈਂਪਲ ਰੋਡ ਹੀ ਕਿਹਾ ਜਾਂਦਾ ਹੈ ਇਦਾਂ ਹੀ ਮਿਕਲੋਰ ਇਹ ਜਿਹੜੀ ਮਜ਼ੰਗ ਵਿੱਚ ਹੈ ਜਿਹੜੀ ਸਰ ਮੈਂ ਗਿਆ ਟੈਂਪਲ ਰੋਡ ਬਿਲਕੁਲ ਸੋ ਯਾ ਉੱਥੇ ਹਲੇ ਵੀ ਟੈਂਪਲ ਰੋਡ ਹੀ ਵਰਤਿਆ ਜਾਂਦਾ ਹੈ ਸੋ ਮਿਕਲੋਰ ਰੋਡ ਮੌਲਾਨਾ ਜ਼ਫਰ ਅਲੀ ਖਾਨ ਰੋਡ ਐਂਡ ਹਾਲ ਰੋਡ ਬਹਾਦਰ ਜਾਂ ਯੰਗ ਰੋਡ ਤੇ ਇਹ ਚੀਜ਼ਾਂ ਲਾਹੌਰ 'ਚ ਹਲੇ ਵੀ ਹਾਲ ਰੋਡ ਹੀ ਵਰਤਿਆ ਜਾਂਦਾ ਮਾਲ ਰੋਡ ਹੀ ਵਰਤਿਆ ਜਾਂਦਾ ਟੈਂਪਲ ਰੋਡ ਹੀ ਵਰਤਿਆ ਜਾਂਦਾ ਸੋ ਵਾਟਸ ਯੂਰ ਓਪੀਨੀਅਨ ਔਨ ਦੈਟ ਕਿ whenever the regime or changes ਆਪਣੇ ਹਿਸਾਬ ਨਾਲ ਨਾ ਚੀਜ਼ਾਂ ਇੰਪੋਜ਼ ਕਰਦੀਆਂ ਐਂਡ ਜਿਹੜੇ ਉੱਧਰ ਦੇ ਲੋਕਲ ਲੋਕੀ ਹੈਗੇ ਆਫਟਨ ਟਾਈਮ ਉਹ ਚੀਜ਼ਾਂ ਇੰਪੋਜ਼ ਉਹਦੇ ਤੇ ਪਾਰਸ਼ਲੀ ਹੁੰਦੀਆਂ ਕੰਪਲੀਟਲੀ ਨਹੀਂ ਹੁੰਦੀਆਂ ਸੋ ਇਹ ਵੀ ਚੀਜ਼ਾਂ ਨਾ ਲਾਹੌਰ ਮਿਊਨਿਸਪਲ ਵਾਲੇ ਆਪ ਹੀ ਲਾਈਕ ਪਰੇਸ਼ਾਨ ਹੋਣਗੇ ਪਾਰਸ਼ਲੀ ਲੋਕ ਉੱਥੇ ਲੋਕੀ ਯੂਜ਼ ਕਰਦੇ ਹੋਣੇ ਆ ਟੈਂਪਲ ਰੋਡ ਐਂਡ ਉਹਨਾਂ ਦੇ ਰੈਕਰਡਸ 'ਚ ਕੁਝ ਹੋਰ ਚੀਜ਼ ਹੈ ਸੋ ਵਾਟਸ ਯੂਰ ਓਪੀਨੀਅਨ ਔਨ ਦੈਟ Well, it's not an easy matter to resolve. ਦੇਖੋ ਜੀ there are several layers. ਪਹਿਲੀ ਗੱਲ ਤੇ ਜਿਹੜੇ ਵੀ ਹੁਕਮਰਾਨ ਆਉਂਦੇ ਹੈ ਉਹ ਹਿਸਟੋਰੀਕਲੀ ਉਹ ਆਪਣਾ ਨਾ ਇੱਕ ਇੰਪ੍ਰਿੰਟ ਛੱਡਣਾ ਚਾਹੁੰਦੇ ਹੈ ਠੀਕ ਹੈ ਉਹਦੇ ਉੱਪਰ ਜਗ੍ਹਾ ਦੇ ਉੱਪਰ ਸੋ ਪਹਿਲੀ ਤੇ ਇੱਕ ਲੇਅਰ ਇਹ ਹੈ ਦੂਜਾ ਬ੍ਰਦਰ ਗੱਲ ਇਹ ਹੈਗੀ ਲੈਟ ਮੀ ਟੇਕ ਦੀ ਐਗਜ਼ਾਮਪਲ ਫॉर ਐਗਜ਼ਾਮਪਲ ਆਫ ਜਿਹੜੀ ਅੱਜ ਕੱਲ੍ਹ ਲੋਕੀ ਕਹਿੰਦੇ ਹੈ GT ਰੋਡ ਯਾ ਠੀਕ ਹੈ GT ਰੋਡ ਜਿਹੜੀ ਓਰੀਜਨਲੀ ਹੈਗੀ ਸੀ ਉਹ ਸ਼ੇਰ ਸ਼ਾਹ ਸੂਰੀ ਨੇ ਡਿਵੈਲਪ ਕੀਤੀ ਸੀ ਤੇ ਉਹਦਾ ਨਾਮ ਸੀ ਸ਼ੇਰ ਸ਼ਾਹ ਸੂਰੀ ਮਾਰਗ ਅੱਛੀ ਸੋ ਦੀ ਇੰਗਲਿਸ਼ ਕੇਮ ਐਂਡ ਰੀਨੇਮਡ ਵਿਦ ਦ ਗ੍ਰੈਂਡ ਟਰੰਕ ਰੋਡ ਠੀਕ ਹੈ ਸੋ ਦ ਕੁਐਸਚਨ ਦੈਨ ਬਿਕਮਸ ਕਿ ਇੰਡੀਆ ਤੇ ਪਾਕਿਸਤਾਨ ਦੇ ਅੰਦਰ ਈਚ ਸਾਈਡ ਨੇ ਉਹਦਾ ਕੀ ਨਾਂ ਰੱਖਣਾ ਠੀਕ ਹੈ ਮੇਰੇ ਹਿਸਾਬ ਨਾਲ ਹਰ ਇੱਕ ਬੰਦੇ ਦਾ ਜਵਾਬ ਅਲੱਗ ਹੁੰਦਾ ਹੈ ਮੇਰੇ ਹਿਸਾਬ ਨਾਲ ਉਹਦਾ ਨਾਂ ਤੁਸੀਂ GT ਰੋਡ ਕਹਿ ਲਓ ਜਾਂ ਸ਼ੇਰ ਸ਼ਾਹ ਸੂਰੀ ਰੋਡ ਕਹਿ ਲਓ ਇਜ਼ ਫਾਈਨ ਬਟ ਉਹੀ ਨਾਂ ਨੂੰ ਬਦਲ ਦੇਣਾ ਹਿਸਟੋਰੀਕਲ ਨਾਂ ਨੂੰ ਤੇ ਕਹਿਣਾ ਨਹੀਂ ਅਸੀਂ ਰੱਖਣਾ ਹੈ ਗਾਂਧੀ ਮਾਰਗ ਜਾਂ ਜਿੰਨਾ ਮਾਰਗ ਦੈਟ ਇਜ਼ ਦ ਪ੍ਰੋਜੈਕਟ ਆਫ ਨੈਸ਼ਨਲਿਜ਼ਮ ਉੱਥੇ ਮੈਨੂੰ ਆਬਜੈਕਸ਼ਨ ਦੇਖੋ ਮਾਲ ਰੋਡ ਹੈ ਜਿਹੜੀ ਉਹ ਅੰਗਰੇਜ਼ਾਂ ਨੇ ਬਣਵਾਈ ਸੀ ਉਸ ਤੋਂ ਪਹਿਲੇ ਤੇ ਲਾਹੌਰ ਦੀ ਜਿਹੜੀ ਉਹ ਮਾਲ ਰੋਡ ਪਾਰਟੀਕੂਲਰ ਉਹ ਅੰਗਰੇਜ਼ਾਂ ਨੇ ਬਣਵਾਈ ਸੀ ਤਾਂ ਆਬਵੀਅਸਲੀ ਉਹਨਾਂ ਨੇ ਨਾਂ ਆਪਣੇ ਹਿਸਾਬ ਨਾਲ ਦੇਣਾ ਸੀ what is important brother is ਕਿ we have to honor our history yeah ਅੱਜ ਕੱਲ੍ਹ ਚੈਲੰਜ ਚੱਲ ਰਿਹਾ in the world is people ਕਹਿੰਦੇ ਕਿ ਜਿਹੜੀ ਹਿਸਟਰੀ ਦਾ ਪਾਰਟ ਸਾਨੂੰ ਚੰਗਾ ਨਹੀਂ ਲੱਗਦਾ ਨਾ ਉਹਨੂੰ ਸਮਾਂ ਅਸੀਂ ਮਿਟੇ ਦਈਏ that is what is going on so you the part of you is saying ਕਿ ਸ਼ੇਰ ਸ਼ਾਹ ਸੂਰੀ ਦਾ ਰੋਡ ਦਾ ਨੇਮ ਜਿਹੜਾ ਚੇਂਜ ਕਰਤਾ ਅੰਗਰੇਜ਼ਾਂ ਨੇ that was wrong ਹਾਂ ਬਟ ਹੁਣ ਜੋ ਹੋ ਗਿਆ ਤੇ both can be used nothing wrong with it yeah ਕਿਉਂਕਿ ਨਾ ਜਿਹੜੇ ਬੰਦੇ ਸੜਕ ਬਣਾਈ ਹੈ ਉਹਨੂੰ ਵੀ ਤੁਸੀਂ ਆਨਰ ਕਰ ਰਹੇ ਹੋ ਸੋ ਮੈਂ ਕਹਿੰਦਾ ਦੋਨੋਂ ਨਾਂ ਰੱਖੋ GT ਰੋਡ ਵੀ ਕਹੋ ਸ਼ੇਰ ਸ਼ਾਹ ਸੂਰੀ ਮਾਰਗ ਵੀ ਕਹੋ ਠੀਕ ਹੈ ਨਾ ਲੇਕਿਨ ਉਹਨੂੰ ਬਦਲ ਦੇਣਾ ਇਨਟੂ ਜਿੰਨਾ ਮਾਰਗ ਔਰ ਗਾਂਧੀ ਮਾਰਗ ਦੈਟ ਇਜ਼ ਅ ਪ੍ਰੋਜੈਕਟ ਆਫ ਨੈਸ਼ਨਲਿਜ਼ਮ ਕਿ ਜਿਹੜੀ ਪੁਰਾਣੀ ਹਿਸਟਰੀ ਉਹ ਵੀ ਕਿਉਂਕਿ ਦੇਖੋ ਨਾ ਉਹ ਹਿਸਟਰੀ ਨੂੰ ਇਰੇਜ਼ ਨਹੀਂ ਕਰਨਾ ਉਹਨੂੰ ਵੀ ਨਾਲ ਰੱਖੀਏ ਉਹਨੂੰ ਵੀ ਆਨਰ ਕਰੀਏ ਠੀਕ ਹੈ ਨਾ ਲੇਕਿਨ ਨਵੀਆਂ ਸੜਕਾਂ ਬਣ ਰਹੀਆਂ ਉਹਦਾ ਨਾਂ ਰੱਖ ਲਈਏ ਅਸੀਂ ਜਿਹੜੀਆਂ ਪ੍ਰੋਪਰ ਲੇਕਿਨ ਉਹ ਨਾਂ ਰਿਪਲੇਸ ਨਾ ਕਰੀਏ ਓਰੀਜਨਲੀ ਕੋਈ ਜਿਵੇਂ ਤੂੰ ਦੱਸਿਆ ਕਿ ਲੋਕੀ ਜਿਹੜੇ ਹੈਗੇ ਹੈ ਉਹ ਆਪਣਾ ਫਿਰ ਵੀ ਉਹ ਪੁਰਾਣੇ ਨਾਂ ਤੋਂ ਬੁਲਾਉਣਗੇ ਦੈਟਸ ਵਾਟ ਦੇ ਵਿਲ ਡੂ ਸੋ ਇਟਸ ਲਾਈਕ ਕਨਫਿਊਜ਼ਿੰਗ ਪੀਪਲ ਕਿ ਇੱਕ ਲੋਕਲ ਹਿਸਟਰੀ ਇੱਕ ਬੰਦਿਆਂ ਤੋਂ ਚਲਦੀ ਆ ਰਹੀ ਹੈ ਦੈਟਸ ਡਿਫਰੈਂਟ ਥਿੰਗ ਐਂਡ ਦੈਨ ਯੂ ਆਰ ਸਡਨਲੀ 47 ਤੋਂ ਬਾਅਦ 47 ਚ ਨਹੀਂ ਹੋਇਆ ਚੀਜ਼ਾਂ 1981 ਚ ਹੋਇਆ ਸੋ after some time 81 you know 80s ਦਾ period ਕੀ ਸੀ and ਉੱਥੇ ਕੀ changes ਆਈਆਂ so after some time ਤੁਸੀਂ ਜਿਹੜੇ ਲੋਕੀ ਪੰਜਾਬ ਰਹਿੰਦੇ ਹੁੰਦੇ ਸੀ ਜਾਂ ਲਾਹੌਰ ਚ ਰਹਿੰਦੇ ਹੁੰਦੇ ਸੀ for 40 years after the partition in fact in Pakistan ਉਹ ਇੱਕ ਨਾਂ ਤੋਂ ਲੈ ਰਹੇ ਆ ਚੀਜ਼ then
ਸਡਨਲੀ ਇੰਪੋਜ਼ ਸਮਥਿੰਗ ਕਿ ਨਹੀਂ ਇਦਾਂ ਨਹੀਂ ਕਰਨਾ, ਇਹ ਚੀਜ਼ ਕਰ ਦੋ। ਦੇਖੋ ਅਗੇਨ ਇਟਸ ਮੇਰੇ ਹਿਸਾਬ ਨਾਲ ਜਿਹੜੀ 80s ਵਿੱਚ ਪਾਕਿਸਤਾਨ 'ਚ ਰਿਲੀਜੀਅਸ ਨੈਸ਼ਨਲਿਜ਼ਮ ਆਈ ਸੀ ਨਾ ਜੀ, ਉਹ ਹੁਣ ਇਸ ਟਾਈਮ ਇੰਡੀਆ 'ਚ ਆ ਰਹੀ ਹੈ। We can see. You can see it exactly. Pakistan which आई थी through dictator. India it's coming through an elected government, through the ballot box. लेकिन वो stream ਇੱਕੋ ਹੀ ਹੈ कि renaming of places, ਅਲਾਹਾਬਾਦ ਨੂੰ ਆਪਣਾ ਅਲਾਹਾਬਾਦ ਨਹੀਂ ਹੋਣਾ ਚਾਹੀਦਾ, ਉਹਦਾ ਪ੍ਰਗੇ ਸਮਥਿੰਗ ਹੈਗਾ। See, so there are ways to undo. ਇਹ ਦੋਨੋਂ ਹਰ ਪਾਸੇ ਹੋ ਰਿਹਾ ਹੈ। ਪਲੇਸਿਸ ਨੂੰ ਹੀ ਤੁਸੀਂ ਇੱਕ ਚੀਜ਼ ਨੂੰ ਖਤਮ ਕਰਕੇ ਦੂਸਰੀ ਚੀਜ਼ ਬਣਾ ਦਿਓ, to undo history in some ways. So but ਇਹ ਬੜਾ ਕੰਪਲੈਕਸ ਮੁੱਦਾ ਹੈ, ਇੱਥੇ we'll come back to it sometime again. So ਮੈਨੂੰ ਲੱਗਦਾ ਆ ਕਿ ਜਿੱਦਾਂ there is one famous saying, ਦੇਸੀ saying ਹੈ, ਕਹਿੰਦੇ ਆ ਕਿ ਸਿਆਣਾ ਉਹ ਬੰਦਾ ਮੰਨਿਆ ਜਾਂਦਾ ਆ ਜਿਹੜਾ ਕਿ ਦੂਜਿਆਂ ਦੀ ਗਲਤੀਆਂ ਤੋਂ ਸਿੱਖੇ, not ਗਲਤੀ ਕਰਕੇ ਸਿੱਖੇ। what we see ਕਿ usually ਜਿਹੜਾ ਹੁੰਦਾ ਆ ਕਿ ਅਸੀਂ ਆਪਣੀ ਗਲਤੀ ਕਰਕੇ ਫਿਰ ਕਹਿੰਦੇ ਆ ਸਿੱਖਾਂਗੇ, ਲੇਕਿਨ ਸਿਆਣਾ ਬੰਦਾ ਹੁੰਦਾ ਕਿ ਦੂਸਰਿਆਂ ਨੂੰ ਉਹ ਕਰ ਰਿਹਾ ਕਿ ਸ਼ਾਇਦ ਇੰਡੀਆ could learn lesson from Pakistan ਕਿ ਉਹਨਾਂ ਨੇ ਗਲਤੀ ਕੀਤੀ and the repercussions ਕੀ ਆ, and Pakistan can learn lessons from India. ਦੇਖੋ ਨਾ ਇੱਕ ਦੂਜੇ ਨਾਲ you can learn from each other's experiences. You don't necessarily have to be enemies. ਸਿੱਖੋ ਇੱਕ ਦੂਜੇ ਤੋਂ ਕਿ ਵੀ ਉਹਨਾਂ ਨੇ ਕੀ ਗਲਤੀ ਕੀਤੀ, ਅਸੀਂ ਤੋਂ ਕਿਵੇਂ ਸਿੱਖੀਏ, ਦੋਨੋਂ ਪਾਸੇ ਇਟਸ ਅ two-way traffic, ਇੰਡੀਆ ਤੇ ਪਾਕਿਸਤਾਨ ਦੋਨੋਂ। I agree with you. So the last thing we're going to discuss on this podcast is language. ਕਿ ਪੰਜਾਬੀ ਪੰਜਾਬੀ in Lahore, ਪੰਜਾਬੀ ਲਾਹੌਰ ਵਿੱਚ ਲਾਹੌਰ 'ਚ ਪੰਜਾਬੀ ਬੋਲੀ ਜਾਂਦੀ ਹੈ, ਨਹੀਂ ਬੋਲੀ ਜਾਂਦੀ? ਪੰਜਾਬੀ ਦਾ ਕੀ ਇੱਕ ਸਟੈਂਸ ਹੈ ਇਨ ਲਾਹੌਰ? ਵਾਹ ਪੰਜਾਬੀ ਤੇ ਜਾਨ ਹੈ ਲਾਹੌਰ ਦੀ। ਕਿਉਂ ਜੀ? ਦੇਖੋ ਜੀ, ਮੈਂ ਜੰਮਿਆ ਪਲਿਆ ਚੜ੍ਹਦੇ ਪੰਜਾਬ ਵਿੱਚ। ਚੜ੍ਹਦੇ ਮੀਨ ਇੰਡੀਅਨ ਚੜ੍ਹਦੇ ਪੰਜਾਬ ਵਿੱਚ। ਮੈਂ ਜਦੋਂ ਵੀ ਅੰਮ੍ਰਿਤਸਰ ਜਾਂਦਾ, ਅੱਧੇ ਲੋਕੀ ਮੇਰੇ ਨਾਲ ਹਿੰਦੀ ਬੋਲਦੇ, ਓਕੇ, ਲੇਕਿਨ ਜਿਵੇਂ ਤੁਸੀਂ ਵਾਗਾ ਤੋਂ ਕ੍ਰਾਸ ਕਰ ਲਿਆ, ਸਾਰਿਆਂ ਨੇ ਪੰਜਾਬੀ ਬੋਲਣੀ ਹੈ, ਸਾਰੇ ਪੰਜਾਬੀ ਬੋਲਦੇ। ਅੱਛਾ, ਪਰ ਨੋਟ ਕਰਨਾ ਦੱਸਦਾ ਕਿ ਗੱਲ, ਜਿਹੜੇ ਉਰਦੂ ਬੋਲਦੇ ਵੀ ਹੈ ਨਾ, ਉਹਨੂੰ ਜਦ 2 ਮਿੰਟ ਖਰੋਚੋ ਨਾ, ਜਦੋਂ ਮੈਂ ਪੰਜਾਬੀ ਬੋਲਣੀ ਸ਼ੁਰੂ ਕਰ ਦੇ। ਬਟ ਇਟਸ ਕਾਮਨ, ਲਾਈਕ ਇਨ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉੱਥੇ ਨਾ ਹਿੰਦੀ ਇਜ਼ ਟੇਕਿੰਗ ਓਵਰ ਪੰਜਾਬੀ, ਐਂਡ ਬਟ I have been living in Lahore for like 5 years. I have seen things ke jithe na Urdu is taking over Punjabi in most of the cases. ਮੈਂ agree, ਪਰ ਇਹ ਕਿ ਮੈਂ ਕੀ ਨੋਟ ਕੀਤਾ ਹੈ ਕਿ ਜਦੋਂ ਬੰਦਾ ਬੋਲਦਾ ਹੈ ਨਾ ਉਰਦੂ, ਮੈਂ ਅਗਰ ਪੰਜਾਬੀ 'ਚ ਕੰਟੀਨਿਊ ਕਰਾਂ, ਅਲਟੀਮੇਟਲੀ ਪੰਜਾਬੀ ਸਵਿਚ ਕਰ ਜਾਂਦਾ, ਲੇਕਿਨ ਕਈਆਂ ਦੀ ਡਿਫਾਲਟ ਲੈਂਗੁਏਜ ਜਿਹੜੀ ਹੈਗੀ ਹੈ ਉਹ ਉਰਦੂ ਹੈਗੀ। ਉਹਦੇ ਰੀਜ਼ਨਸ ਹੈ ਬ੍ਰਦਰ। ਜੋ ਦੇਖੋ ਨਾ, ਜੋ ਦੋਨੋਂ ਪਾਸੇ ਦੇਖੋ ਤੁਸੀਂ, ਚੜ੍ਹਦੇ ਪੰਜਾਬ ਵਿੱਚ ਸਕੂਲਾਂ 'ਚ ਕਹਿੰਦਾ ਜਾਂਦਾ ਹੈ ਆਪਣਾ ਪੰਜਾਬੀ ਮਤ ਬੋਲੋ, ਹਿੰਦੀ ਬੋਲੋ। ਇੱਧਰ ਕੀ ਕਿਹਾ ਜਾਂਦਾ ਹੈ? ਪੰਜਾਬੀ ਮਤ ਬੋਲੋ, ਉਰਦੂ ਬੋਲੋ। ਲੇਕਿਨ ਹੁਣ ਪਤਾ ਕੀ ਹੋ ਰਿਹਾ ਹੈ? ਇੰਗਲਿਸ਼ ਇਜ਼ ਗੈਟਿੰਗ ਦ ਸਵੀਟ ਰਿਵੈਂਜ। ਹੁਣ ਉੱਧਰ ਭਾਈ ਕਹਿੰਦੇ ਹੈ ਡੋਂਟ ਸਪੀਕ ਹਿੰਦੀ, ਸਪੀਕ ਇੰਗਲਿਸ਼। ਇੱਧਰ ਕੀ ਕਹਿੰਦੇ ਹੈ? Don't speak Urdu, speak English. Yeah. So ਹੁਣ ਕੀ ਹੋਇਆ ਕਿ things have even gotten worse, ਕਿ ਵੀ ਲੋਕੀ ਜਿਹੜੀ ਉਹਨਾਂ ਦੀ ਨੈਸ਼ਨਲ ਲੈਂਗੁਏਜਸ ਹੈ, ਉਹ ਤੁਮੇ ਕਿਉਂਕਿ ਨਾ the intent is ਕਿ English is the language of the civilized world. ਉਸ ਤੋਂ ਥੱਲੇ ਆਉਂਦੀ ਹੈ ਹਿੰਦੀ ਤੇ ਉਰਦੂ, ਤੇ ਪੰਜਾਬੀ ਲੋਕ ਤੇ ਅਨਪੜ੍ਹ ਹੈ, ਪੇਂਡੂ ਲੋਕ ਹੈ, ਇਹਨਾਂ ਦਾ ਕੋਈ ਕਲਚਰ ਨਹੀਂ ਹੈ, ਕੋਈ ਇਹਨਾਂ ਦੀ ਲਾਈਫ ਨਹੀਂ ਹੈ। ਇਹ ਜਾਹਿਲਾਂ ਦੀ ਲੈਂਗੁਏਜ ਹੈ, ਪੇਂਡੂਆਂ ਦੀ ਲੈਂਗੁਏਜ ਹੈ। ਇਹ ਜਿਹੜੀ ਬ੍ਰੇਨ ਵਾਸ਼ਿੰਗ ਹੈ ਨਾ ਬ੍ਰਦਰ, ਇਹ ਸ਼ੁਰੂ ਹੁੰਦੀ ਹੈ ਸਕੂਲ ਦੇ ਅੰਦਰ, ਕਿਆ, ਤੇ ਉੱਥੋਂ ਟੀਚਰਾਂ ਕਹਿੰਦੀਆਂ। ਸੋ ਇਹ ਜਿਹੜਾ ਓਵਰਆਲ ਚੱਲ ਰਿਹਾ ਨਾ ਕਿ ਪੰਜਾਬੀ ਨੂੰ ਰਿਵਾਈਵ ਕੀਤਾ ਜਾਏ, ਇਹ ਬ੍ਰਦਰ ਪਹਿਲੀ ਗੱਲ ਤੇ ਤੁਹਾਨੂੰ ਪੰਜਾਬੀ ਦਾ ਪਿਆਰ ਹੋਣਾ ਚਾਹੀਦਾ। ਦੇਖੋ, ਅਗਰ ਤੁਹਾਡੇ ਕੋਲ ਪੰਜਾਬੀ 'ਚ ਪਿਆਰ ਨਹੀਂ ਹੈ ਨਾ, then you cannot protect Punjabi language and Punjabi culture. So my opinion is slightly different from this. ਕਿ ਮੈਨੂੰ ਲੱਗਦਾ ਹੈ ਕਿ ਜਿੱਦਾਂ ਨਾ there's something in our mind ਕਿ ਅਸੀਂ ਨਾ inferior and superior something ਕਿਸੇ ਚੀਜ਼ ਨੂੰ ਸਮਝ ਲੈਂਦੇ ਹਾਂ। ਸੋ ਠੀਕ ਹੈ, ਤੇ ਪੰਜਾਬੀ ਜਿਹੜੀ ਹੈ ਨਾ, ਅਸੀਂ ਸਮਝਦੇ ਹਾਂ ਕਿ ਸਾਡੇ ਮਾਈਂਡ 'ਚ ਹੈ ਕਿ ਇਨਫੀਰੀਅਰਿਟੀ ਦੀ ਨਿਸ਼ਾਨੀ ਹੈ, ਸਮਥਿੰਗ ਇੱਦਾਂ ਨਾ, ਜਿੱਦਾਂ ਅੰਗਰੇਜ਼ੀ ਦਾ ਹੁਣ ਸਾਡੇ ਦਿਮਾਗ 'ਚ ਪਾਇਆ ਗਿਆ। ਮੈਂ ਕਹਿ ਰਿਹਾ ਸਾਡੇ ਦਿਮਾਗ 'ਚ ਪਾਇਆ ਗਿਆ, ਬ੍ਰੇਨ ਵਾਸ਼ ਕੀਤਾ ਗਿਆ।
speaking in ਹਾਂ English is cool man ਹਾਂ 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 ਤੇ ਉਹ ਚੀਜ਼ ਹੈ ਨਾ ਅਗਰ ਇਹਨੂੰ ਅੰਗਰੇਜ਼ੀ ਆਉਂਦੀ ਹੈ ਤੇ he's educated person that's common like mindset in Pakistan or maybe in like India as well ਕਿ ਮਤਲਬ ਮੈਂ ਇਨਫੈਕਟ ਮੈਨੂੰ ਯਾਦ ਹੈ ਮੈਂ ਪਾਕਿਸਤਾਨ ਇਸ ਵਾਰੀ ਗਿਆ ਮੈਨੂੰ ਕਿਸੇ ਨੇ ਪੁੱਛਿਆ ਹੈ ਕਿ ਵੀਰ ਜੀ ਇਹਨੇ ਪੜ੍ਹੇ ਲਿਖੇ ਹੋ ਤੁਸੀਂ ਲੇਕਿਨ ਪੰਜਾਬੀ ਲੈਕਚਰ ਕਿਉਂ ਦਿੰਦੇ ਹੋ ਯਾਰ ਆਈ ਕੁਡ ਨਾਟ ਅੰਡਰਸਟੈਂਡ ਇਟ ਕਿ ਮੈਂ ਪੁੱਛਿਆ ਨਹੀਂ ਵਾਪਸ would have been very rude okay ਕਿ ਕੀ ਪੰਜਾਬੀ ਵਿੱਚ ਬੋਲਣਾ ਅਲਾਉਡ ਨਹੀਂ ਹੈ ਅੰਗਰੇਜ਼ੀ ਪੜ੍ਹੇ ਲਿਖੇ ਆਦਮੀ ਹੁੰਦਾ so that's exactly I know what you're talking about mindset exactly in our society is that कि if you're educated you must be speaking in English if you are not then Urdu ਅਗਰ ਹਾਂ ਐਜੂਕੇਟਡ ਨਹੀਂ ਹੈ ਤਾਂ ਪੰਜਾਬੀ ਚ ਗੱਲਾਂ ਕਰੋ ਕੀ ਹੈ ਐਗਜ਼ੈਕਟਲੀ ਪੰਜਾਬੀ ਜਿਹੜੀ ਹੈ ਅਨਐਜੂਕੇਟਡ ਲੋਕਾਂ ਦੀ ਲੈਂਗੁਏਜ ਹੈ ਇਹ ਸਾਨੂੰ ਬ੍ਰੇਨ ਵਾਸ਼ ਕੀਤਾ ਗਿਆ ਬਾਈ ਹੂਮ ਇਹ ਦੇਖੋ ਜੀ ਇਹ ਐਕਚੁਅਲੀ ਬ੍ਰੇਨ ਵਾਸ਼ਿੰਗ ਸ਼ੁਰੂ ਹੋਈ ਸੀ ਅੰਗਰੇਜ਼ਾਂ ਦੇ ਟਾਈਮ ਤੋਂ ਐਂਡ ਦੈਟ ਇਜ਼ ਦੀ ਪ੍ਰੋਜੈਕਟ ਆਫ ਕੋਲੋਨਾਈਜੇਸ਼ਨ ਦ ਵਾਈਟ ਮੈਨ ਕਿ ਵਾਈਟ ਮੈਨ ਟੌਪ ਤੇ ਸੀ ਤੇ ਬਰਾਊਨ ਪੀਪਲ ਆਰ ਬਿਲੋ ਦ ਡਾਰਕਰ ਦ ਸਕਿਨ ਦ ਲੋਅਰ ਯੂ ਆਰ ਇਨ ਦ ਹਾਇਰਾਰਕੀ ਕਿ ਜਿਵੇਂ ਸਾਊਥ ਏਸ਼ੀਆ ਤੁਹਾਨੂੰ ਪਤਾ ਹੈ ਕਿ ਜਿਹੜੇ ਅਫਰੀਕਨਸ ਹੈ ਉਹਨਾਂ ਕੋਲ ਦੇ ਡਾਰਕਰ ਸਕਿਨ ਬਹੁਤ ਸਾਰੇ ਜਿਹੜੇ ਪੰਜਾਬੀ ਸੋਚਦੇ ਆ ਕਿ ਜਿਹੜੇ ਅਫਰੀਕਨਸ ਦੇ ਸਾਡੇ ਤੋਂ ਵੀ ਨੀਵੇਂ ਹੈ ਕਾਲੇ ਹਾਂ ਸੋ ਕਾਲੇ ਐਗਜ਼ੈਕਟਲੀ ਸੋ ਬ੍ਰਦਰ ਇਹ ਚੈਲੰਜ ਹੈਗਾ ਕਿ ਵੀ ਐਜ਼ ਹਿਊਮਨ ਬੀਇੰਗਸ ਸੀਮ ਟੂ ਬੀ ਡਰਿਵਨ ਬਾਈ ਦ ਕਲਰ ਆਫ ਆਰ ਸਕਿਨ ਜਿਵੇਂ ਹੈਗਾ ਤੇ ਸੋ ਸਾਡੀਆਂ ਆਪਣੀਆਂ ਵੀ ਹੈਵ ਚੈਲੰਜਸ ਐਂਡ ਇਸ਼ੂਜ਼ ਬਟ ਟੂ ਬੀ ਪ੍ਰਾਊਡ ਆਫ ਯਰ ਕਲਚਰ ਦੈਟ ਇਜ਼ ਇਨ ਦੇਖੇ ਮੇਰੇ ਹਿਸਾਬ ਨਾਲ ਕੰਪੀਟੀਸ਼ਨ ਨਹੀਂ ਦੇਖੋ ਤੁਸੀਂ ਆਪਣੀ ਨੈਸ਼ਨਲ ਲੈਂਗੁਏਜ ਸਿੱਖਣੀ ਹੈ ਸਿੱਖੋ ਉਰਦੂ ਤੁਸੀਂ ਇੰਟਰਨੈਸ਼ਨਲ ਦੇਖੋ ਨਾ ਔਨ 에ਅਰ ਆਮ ਸੇਇੰਗ ਕਿ ਆਈ ਲਾਈਕ ਉਰਦੂ Absolutely. ਸ਼ੇਰ ਪੜ੍ਹਨਾ ਮੈਨੂੰ ਪਸੰਦ ਆ ਬਸ ਜਿਹੜੀ ਸ਼ੇਰੋ ਸ਼ਾਇਰੀ ਜਾਂ ਗਜ਼ਲ ਉਰਦੂ ਚ ਹੋ ਸਕਦੀ ਆਈ ਕੈਨਟ ਥਿੰਕ ਕਿ ਕਿਸੇ ਹੋਰ ਲੈਂਗੁਏਜ ਚ ਹੋ ਸਕਦੀ ਹੈ ਸੁਣੋ ਅਸੀਂ ਇਹਨੂੰ ਇੱਕ ਮੁਕਾਬਲਾ ਬਣਾ ਦਿੱਤਾ ਹੈ ਕਿ ਲੇਕਿਨ ਮੇਰੇ ਹਿਸਾਬ ਨਾਲ ਇਟਸ ਨਾਟ ਕਿ ਉਰਦੂ ਤੁਹਾਡੀ ਨੈਸ਼ਨਲ ਲੈਂਗੁਏਜ ਹੈ ਇੰਗਲਿਸ਼ ਇਜ਼ ਅ ਇੰਟਰਨੈਸ਼ਨਲ ਲੈਂਗੁਏਜ ਪੰਜਾਬੀ ਤੁਹਾਡੀ ਮਾਂ ਬੋਲੀ ਹੈ ਇਹ ਤਿੰਨੋਂ ਕੋਐਗਜ਼ਿਸਟ ਕਰ ਸਕਦੀਆਂ ਸਮਝੇ ਮੇਰੀ ਗੱਲ ਲੇਕਿਨ ਇਹ ਕਹਿਣਾ ਕਿ ਇੱਕ ਦੀ ਜਗ੍ਹਾ ਦੂਜੀ ਬੋਲੋ ਉਹ ਗਲਤ ਹੈ ਕੰਮ ਇਹ ਮਤਲਬ ਕੋਈ ਮਤਰਈ ਮਾਂ ਨਹੀਂ ਹੈਗੀ ਇਹ ਤਿੰਨੋਂ ਇਕੱਠੀਆਂ ਤਿੰਨੋਂ ਹੀ ਲੈਂਗੁਏਜਸ ਹੈ ਇਹ ਤਿੰਨੋਂ ਹੀ ਸਿੱਖਣੀਆਂ ਐਂਡ ਦੈਟ ਇਜ਼ ਦ ਪ੍ਰੋਪਰ ਵੇ ਕਿ ਤੁਸੀਂ ਇੰਟਰਨੈਸ਼ਨਲੀ ਵੀ ਫਿਟ ਕਰਨਾ ਹੈ ਤੁਸੀਂ ਪੰਜਾਬੀ ਵੀ ਤੁਹਾਡਾ ਦੇਖੋ ਜਿੱਥੋਂ ਤੁਸੀਂ ਜੰਮੇ ਪਲੇ ਹੋ ਜਿਹੜੀ ਤੁਹਾਡੀ ਮਾਂ ਬੋਲੀ ਹੈ ਤੁਹਾਡਾ ਆਪਣਾ ਕਲਚਰ ਹੈ ਉਹ ਤੁਸੀਂ ਅਗਰ ਅਲੱਗ ਹੋ ਜਾਓ ਤੇ ਯੂ ਡੋਂਟ ਰਿਮੇਨ ਦ ਸੇਮ ਪਰਸਨ ਤੁਹਾਡੀ ਆਈਡੈਂਟੀ ਖਤਮ ਹੋ ਜਾਂਦੀ ਹੈ ਲਾਈਕ ਮੈਨੂੰ ਇੱਕੋ ਹੀ ਚੀਜ਼ਾਂ ਲੱਗਦੀਆਂ ਸਬ ਕੈਟੇਗਰੀ ਹੈ ਨਾ ਤੁਸੀਂ ਕਲਰ ਤੇ ਜਿੱਦਾਂ ਡਿਫਾਈਨ ਕਰਤਾ ਇਨਫੀਰੀਅਰ ਸੁਪੀਰੀਅਰਿਟੀ ਤੋਂ ਇਦਾਂ ਹੀ ਲੈਂਗੁਏਜਸ ਵੀ ਇਦਾਂ ਹੀ ਆ ਇਫ ਯੂ ਵਾਂਟ ਟੂ ਟੇਕ ਆਊਟ ਫਰਮ ਦੋਜ਼ ਮੀਡੀਵਲ ਪੀਰੀਅਡ ਸੋ ਇਹ ਵੀ ਜਿਹੜੀ ਉਹ ਹੈ ਨਾ ਨੈਟਿਵ ਹੈ ਕਾਮਨ ਨੈਰੇਟਿਵ ਹੈ ਕਿ ਪੰਜਾਬੀ ਜਾਂ ਅੰਗਰੇਜ਼ੀ ਉਰਦੂ ਦਾ ਇਹ ਆਪਣੇ ਦਿਮਾਗ ਤੋਂ ਥੋੜਾ ਕਰ ਲੈਣਾ ਚਾਹੀਦਾ ਸਾਰੇ ਸਿੱਖੋ ਦੀ ਇਸ਼ੂਜ਼ ਕਿ ਸਾਰੇ ਟੂ ਸਰਵਾਈਵ ਇਨ ਦ ਵਰਲਡ ਤੁਹਾਨੂੰ ਤਿੰਨੋਂ ਚੀਜ਼ਾਂ ਚਾਹੀਦੀਆਂ ਰਾਈਟ ਐਗਜ਼ੈਕਟਲੀ ਤੇ ਬ੍ਰਦਰ ਅਸੀਂ ਹੁਣ ਅੱਜ ਦਾ ਜਿਹੜਾ ਪੋਡਕਾਸਟ ਐਂਡ ਤੇ ਆ ਰਹੇ ਹਾਂ ਤੇ ਮੈਂ ਸੋਚਿਆ ਸੀ ਕਿ ਇਹਨੂੰ ਕਿਵੇਂ ਐਂਡ ਕਰੀਏ ਤੇ ਜੀ ਬਹੁਤ ਸਾਰੇ ਜਿਹੜੇ ਪੰਜਾਬੀ ਗੱਭਰੂ ਹੈਗੇ ਆ ਬੇਸ਼ੱਕ ਚੜ੍ਹਦੇ ਆ ਲੈਂਦੇ ਪੰਜਾਬ ਦੇ ਹੋਣ ਉਹਨਾਂ ਨੂੰ ਨਾ ਲੱਗਦਾ ਹੈ ਕਿ ਅਨਾਰਕਲੀ ਹੈ ਜਿਹੜੀ ਉਹ ਮਤਲਬ ਜਾਂ ਸ਼ੀ ਇਜ਼ ਦੀ ਅਲਟੀਮੇਟ ਥਿੰਗ ਆਫ ਬਿਊਟੀ ਜਿਹਨੂੰ ਕਹਿੰਦੇ ਆ ਤੇ ਮੈਂ ਜਦੋਂ ਗਿਆ ਲਾਹੌਰ ਪਹਿਲੀ ਵਾਰੀ ਤੇ ਮੈਂ ਨਾ ਅਨਾਰਕਲੀ ਦੇ ਮਕਬਰੇ ਤੇ ਗਿਆ ਉੱਥੇ ਜਾ ਕੇ ਮੈਂ ਦੇਖਿਆ ਕਿ ਉਹਦੇ ਮਕਬਰੇ ਦੇ ਸੈਂਟਰ 'ਚ ਲੱਗੀ ਹੁੰਦੀ ਕਬਰ ਉਹ ਕੋਨੇ ਤੇ ਪਈ ਤੇ ਮੈਂ ਫਿਰ ਗੂਗਲ ਕੀਤਾ ਕਿ ਵੀ ਇਹ ਕਬਰ ਕਿ ਉਹ ਫਿਰ ਪਤਾ ਲੱਗਿਆ ਕਿ ਅੰਗਰੇਜ਼ ਆਏ ਸੀ ਨਾ ਜੀ ਉਹਨਾਂ ਨੇ ਅਨਾਰਕਲੀ ਦੀ ਕਬਰ ਨੂੰ ਪੁੱਟ ਕੇ ਬੇਸਮੈਂਟ 'ਚ ਰੱਖ ਦਿੱਤਾ ਸੀ ਕਿਤੇ ਸਾਈਡ ਤੇ ਸਟੋਰੇਜ ਚਲੀ ਗਈ ਸੀ ਇਟ ਵਾਸ ਮੇਡ ਇਨਟੂ ਐਨ ਐਂਗਲੀਕਨ ਚਰਚ ਤੇ 1947 ਨੂੰ ਜਦੋਂ ਅੰਗਰੇਜ਼ ਇੰਡੀਆ ਪਾਕਿਸਤਾਨ ਛੱਡ ਕੇ ਗਏ ਹੈ ਉਦੋਂ ਜਿੱਥੇ ਕੋਈ ਚਰਚ ਦਾ ਤੈਨੂੰ ਪਤਾ ਨਾ ਆਲਟਰ ਕੋਨੇ 'ਚ ਹੁੰਦਾ ਸੈਂਟਰ 'ਚ ਨਹੀਂ ਹੁੰਦਾ ਨਾ ਚਰਚ ਦਾ ਆਲਟਰ ਅੱਛਾ ਉਹ ਆਲਟਰ ਬਣਿਆ ਹੋਇਆ ਸੀ ਆਲਰੇਡੀ ਕੋਨੇ ਤੇ ਉਹਨਾਂ ਨੇ ਵੀ ਕੀਤਾ ਜਦੋਂ ਦੀ ਕਬਰ ਵਾਪਸ ਲੈ ਕੇ ਆਲਟਰ ਦੇ ਉੱਪਰ ਰੱਖ ਦਿੱਤੀ ਨਾ ਕਿ ਜਿੱਥੇ ਓਰੀਜਨਲ ਨਹੀਂ ਹੁੰਦੀ ਸੀ ਇਸ ਕਰਕੇ ਹੁਣ ਤੂੰ ਨੋਟ ਕਰ ਉਹਦੀ ਕਬਰ ਕੋਨੇ 'ਚ ਪਈ ਜਿੱਥੇ ਆਲਟਰ ਹੁੰਦਾ ਸੀ ਫਿਰ ਮੈਂ ਕਿਹਾ ਕਿ ਚਲੋ ਅਨਾਰਕਲੀ ਉੱਥੇ ਤੇ ਮੈਨੂੰ ਮਿਲੀ ਨਹੀਂ ਤੇ ਮੈਂ ਅਨਾਰਕਲੀ ਬਾਜ਼ਾਰ ਲੱਭ ਕੇ ਆਵਾਂ ਸ਼ਾਇਦ ਮਿਲ ਜਾਏ ਤੇ ਜੀ ਸ਼ਾਮ ਦਾ ਟਾਈਮ ਸੀ ਜਦੋਂ ਨਾ ਇੱਕ ਟਾਈਮ ਹੁੰਦਾ ਹੈ ਸ਼ਾਮ ਨੂੰ ਜਦੋਂ ਨਾ ਦਿਨ ਹੁੰਦਾ ਤੇ ਨਾ ਰਾਤ ਹੁੰਦੀ ਵੈਰੀ ਬਿਊਟੀਫੁਲ ਬਹੁਤ ਨਹੀਂ ਡਾਨ ਨਹੀਂ ਸਨਸੈਟ ਸਮਥਿੰਗ ਹਾਂ ਸੰਧਿਆ ਦਾ ਟਾਈਮ ਜਿਹਨੂੰ ਕਹਿੰਦੇ ਸੰਧਿਆ ਦਾ ਟਾਈਮ ਤੇ ਮੈਂ ਤੁਰ ਰਿਹਾ ਸੀ ਇੱਕ ਮੋਚੀ ਬਾਬਾ ਬੈਠਾ ਸੀ ਤੇ ਉਹ ਨਾ ਮੈਨੂੰ ਆਵਾਜ਼ ਦੇ ਕੇ ਕਹਿੰਦਾ ਸਰਦਾਰ ਜੀ ਕੀ ਕਰ ਰਹੇ ਹੋ ਤੇ ਮੈਂ ਕਿਹਾ ਜੀ ਅਨਾਰਕਲੀ ਲੱਭ ਰਿਹਾ ਤੇ ਉਹਨੇ ਜਿਹੜਾ ਜਵਾਬ ਦਿੱਤਾ ਉਹ ਜੀ ਮੈਂ ਜਦੋਂ ਪਹਿਲੀ ਵਾਰੀ ਪਾਕਿਸਤਾਨ ਗਿਆ ਸੀ ਉਸ ਤੋਂ ਬਾਅਦ ਆ ਕੇ ਮੈਂ ਕਿਤਾਬ ਲਿਖੀ ਹੈ ਮਾਈ ਜਰਨੀ ਹੋਮ ਗੋਇੰਗ ਬੈਕ ਟੂ ਲਹਿੰਦਾ ਪੰਜਾਬ
ਤੇ ਇਹ ਇੰਗਲਿਸ਼ 'ਚ ਵੀ ਹੈ, ਇਸੀ ਵਿੱਚ ਵੀ ਇਹ ਸ਼ਾਹਮੁਖੀ ਵਿੱਚ ਵੀ ਹੈ। ਇਹ ਅਵੇਲੇਬਲ ਹੈਗੀ ਹੈ ਜੀ ਫਰੋਮ ਸੰਗੀ ਮੀਲ ਬੁੱਕ ਸ਼ਾਪ ਇਨ ਲਾਹੌਰ। ਤੇ ਉਸ ਦਿਨ ਮੈਂ ਵਾਪਸ ਆ ਕੇ ਨਾ ਆਪਣੇ ਕਮਰੇ ਵਿੱਚ ਅਵਾਰੀ ਹੋਟਲ, ਇਹ ਮੈਂ ਪੰਜਾਬੀ ਦੀ ਨਜ਼ਮ ਲਿਖੀ ਹੈ, ਇਹ ਮੈਂ ਸ਼ੇਅਰ ਕਰਨਾ ਚਾਹੁੰਦਾ। ਅਨਾਰਕਲੀ। ਮੈਂ ਅਨਾਰਕਲੀ ਨੂੰ ਲੱਭਣ ਲਾਹੌਰ ਆਇਆ, ਮੈਂ ਅਨਾਰਕਲੀ ਨੂੰ ਲੱਭਣ ਲਾਹੌਰ ਆਇਆ, ਅੰਗਰੇਜ਼ਾਂ ਨੇ ਤੇ ਉਹਦੀ ਕਬਰ ਵੀ ਪੁੱਟ ਛੱਡੀ। ਪੁੱਟ ਛੱਡੀ ਆ, ਉਹਦੀ ਕਬਰ ਉੱਤੇ ਚੁਰਚ ਬਣਾ ਛੱਡੀ। ਫੇਰ ਮੈਂ ਲੱਭਣ ਅਨਾਰਕਲੀ ਬਾਜ਼ਾਰ ਦੀ ਗਲੀਆਂ ਵਿੱਚ ਵੜਿਆ, ਫੇਰ ਮੈਂ ਲੱਭਣ ਅਨਾਰਕਲੀ ਬਾਜ਼ਾਰ ਦੀ ਗਲੀਆਂ ਵਿੱਚ ਵੜਿਆ, ਉੱਥੇ ਚੀਨੀ ਕੱਪੜਿਆਂ ਵਿੱਚੋਂ ਰੁੱਲੀ ਕੋਈ ਨਾ ਲੱਭੀ। ਉਹ ਕਹਿੰਦੇ ਨੇ ਚੀਨੀ ਚੀਜ਼ ਜਿਹੜੀ ਚਾਈਨਾ ਤੋਂ ਆਈ ਹੈ, ਚਲੇ ਤੋਂ ਚਾਂਦ ਤੱਕ ਚਲੇ, ਚਲੇ ਤੱਕ ਤੋਂ ਰਾਤ ਤੱਕ ਨਾ ਚਲੇ। ਸੋ ਉੱਥੇ ਚੀਨੀ ਕੱਪੜਿਆਂ ਵਿੱਚ ਰੁੱਲੀ ਕੋਈ ਨਾ ਲੱਭੀ। ਫਿਰ ਇੱਕ ਮੋਚੀ ਬਾਬੇ ਨੂੰ ਪੁੱਛਿਆ, ਦੱਸੋ ਜੀ ਕਿਸ ਥਾਂ ਤੇ ਅਨਾਰਕਲੀ ਗੁੱਜੀ? ਜਵਾਬ ਮਿਲਿਆ, ਉਹ ਗੱਭਰੂ ਮੁੰਡਿਆ, ਜਿਸ ਨੂੰ ਬਾਹਰ ਲੱਭਣਾ ਹੈ ਨਾ, ਉਹ ਤੇਰੇ ਦਿਲ ਵਿੱਚ ਗੁੱਜੀ। ਦੇਖੋ ਜੀ, ਇਹ ਜਿਹੜੀ ਚੀਜ਼ਾਂ ਅਸੀਂ ਬਾਹਰ ਲੱਭਦੇ ਹਾਂ ਨਾ ਦੁਨੀਆ ਵਿੱਚ, ਇਹ ਐਕਚੁਅਲੀ ਸਾਡੇ ਅੰਦਰ ਹੀ ਹੈ। ਰੱਬ ਵੀ ਸਾਡੇ, ਅਸੀਂ ਰੱਬ ਲੱਭਦੇ ਹਾਂ ਕਿ ਰੱਬ ਪਤਾ ਨਹੀਂ ਕਿੱਥੇ